कल का पाओ जति सती कह रख पाओ। नानक नाम विटो कुर्बाना, अंधी दुनिया साहेब जान। नानक नाम विटो कुर्बाना, अंधी दुनिया साहेब जान। रहा गुरु पासों फिर चेला खाए, ताम प्रीत वसै घर आए। जे सौ वरिया जीवन खाना, खसम पछाणे सो दिन परवान। दर्शन देखे दया न होए, ले दिते बिना रहे न कोई। राजा न्याओ करे हाथ हुए, कहे खुदाई न माने कोई। मानस मूरत मानस मूरत, नानक नाम करनी कुत्ता दर फुरमान। गुर प्रसाद जाने मेहमान, ता किश दरगाह पावे मान। मानस मूरत नानक नाम करनी कुत्ता दर फुरमान। गुर प्रसाद जाने मेहमान, ता किश दरगाह पावे मान। परम सम्मान योग तन तन शब्द गुरु श्री गुरु ग्रंथ साहब जी की पावन गोद विच जुड़ बैठी गुरु प्यारी सत संगत जीओ, सतगुरु धन गुरु ग्रंथ साहब जी के पहले प्रकाश दिवस नूं मनाउंदिआं होइआं गुरदेव जी की गोद विच बैठ के शामां वेले दे दीवान की हाजरी आपां सारे भर रहे हाँ। चल रही लड़ीवार पावन बाणी की विचार सत्कारयोग भाई साहब होना पासों मेरे तो पहला आप जी ने सरवण की है। आओ सिख धर्म के बानी धन गुरु नानक साहब सच्चे पातशाह महाराज जी की रसना तो उचारण किया होया शब्द, जिसका पाठ आप सारे ने ही हमने सरवण किया। ये शब्द गुरु नानक पिता महाराज जी की रसना तो उचारण किया होया राग आसा विच गुरु ग्रंथ साहब जी के पावन अंक 350 के उपर सुभायमान है। गुरदेव जी के अमोलक वचन विचारन तो पहला आओ सारी संगत अदब सत्कार के नाल फतेह प्रवान करो ते बड़े प्यार आखो जी वाहेगुरु जी का खालसा वाहेगुरु जी की फतेह। सात संगत जी आओ शब्द की विचार आरंभ करन तो पहला शब्द दियां रहाओ वालियां पंक्तियां दा पाठ कर लईए। नानक
ਨਾਮ ਵਿੱਟੋਂ ਕੁਰਬਾਨ, ਅੰਧੀ ਦੁਨੀਆ, ਸਾਹਿਬ ਜਾਣ। ਦੁਨੀਆ ਅੰਦਰ ਮਨੁੱਖ ਜਿਸ ਨਾਲ ਅੱਤ ਦਾ ਸਨੇਹ ਕਰਦਾ, ਉਹਦੇ ਤੋਂ ਸਭ ਕੁਝ ਕੁਰਬਾਨ ਕਰ ਦਿੰਦਾ। ਜਿੱਥੇ ਉਹਦੀ ਲੱਗ ਜਾਂਦੀ ਹੈ, ਉਸ ਨੂੰ ਨਿਭਾਉਣ ਵਾਸਤੇ ਜਿਹੜੀ ਜਿਹੜੀ ਚੀਜ਼ ਉਹਦੇ ਦਰਮਿਆਨ ਰੁਕਾਵਟ ਖੜੀ ਕਰੇ, ਉਸ ਨੂੰ ਵਾਰ ਦਿੰਦਾ। ਗੁਰਦੇਵ ਮਹਾਰਾਜ ਕਹਿੰਦੇ, ਜੇ ਵਾਰਨ 'ਤੇ ਹੀ ਆਇਆ ਹੈ ਤਾਂ ਫਿਰ ਐਂ ਕਰ, ਸੱਚ ਨਾਲ ਜੁੜ ਜਾ, ਅਤੇ ਸੱਚ ਦੇ ਉੱਤੇ ਤੁਰਦਿਆਂ ਜੋ ਜੋ ਰਸਤੇ ਵਿੱਚ ਆਏ ਉਹ ਸਭ ਕੁਝ ਵਾਰ ਦੇ, ਕੁਰਬਾਨ ਕਰ ਦੇ। ਤੋ ਆਓ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਵੀਰਾਂ ਨੂੰ ਬੇਨਤੀ, ਜਿਹੜੀ ਸੰਗਤ ਨਮਸਕਾਰ ਕਰ ਰਹੀ ਹੈ, ਵੀਰ ਦੋ ਲੈਣਾ ਬਣਾ ਲਓ, ਜਿਵੇਂ ਜਿੰਨਾ ਜਲਦੀ ਹੋ ਸਕੇਗਾ ਆਪਾਂ ਨਮਸਕਾਰ ਕਰ ਲਵਾਂਗੇ, ਓਨੀ ਜਲਦੀ ਆਪਾਂ ਵਿਚਾਰਾਂ ਜਿਹੜੀਆਂ ਆਰੰਭ ਕਰ ਸਕਾਂ। ਕਿਉਂਕਿ ਜਦੋਂ ਆਵਾਜਾਈ ਹੁੰਦੀ ਹੈ, ਨਮਸਕਾਰ ਹੋ ਰਿਹਾ ਹੁੰਦਾ, ਉਦੋਂ ਬਦੋ ਬਦੀ ਸਾਡਾ ਧਿਆਨ ਉੱਖੜਦਾ। ਤੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਦੋ ਲੈਣਾ ਬਣ ਜਾਣਗੀਆਂ, ਉਹਦੇ ਨਾਲ ਅਸੀਂ ਜਲਦੀ ਨਮਸਕਾਰ ਕਰਕੇ ਅਤੇ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਬੜੇ ਪਿਆਰ ਨਾਲ ਆਪਾਂ ਬੈਠ ਜਾਈਏ, ਫਿਰ ਆਪਾਂ ਵਿਚਾਰਾਂ ਦੀ ਸਾਂਝ ਸਾਧ ਸੰਗਤ ਜੀ ਪਾਵਾਂਗੇ। ਆਓ ਸਾਰੀ ਸੰਗਤ ਨੂੰ ਬੜੇ ਪਿਆਰ ਨਾਲ ਬੇਨਤੀ, ਆਪਾਂ ਰਲ ਕੇ ਬਾਣੀ ਪੜ੍ਹਨੀ ਹੈ, ਫਿਰ ਆਪਾਂ ਵਿਚਾਰਾਂ ਦੀ ਸਾਂਝ ਪਾਵਾਂਗੇ। ਆਪਣੇ ਮੋਬਾਈਲ ਫੋਨ ਸਾਇਲੈਂਟ ਮੋਡ 'ਤੇ ਕਰ ਲਈਏ। ਜਦੋਂ ਮੋਬਾਈਲ ਦੀ ਰਿੰਗ ਵੱਜਦੀ ਹੈ, ਸਾਰਿਆਂ ਦਾ ਧਿਆਨ ਉੱਖੜਦਾ। ਭੈਣਾਂ ਨੂੰ ਨਿਮਰਤਾ ਸਹਿਤ ਬੇਨਤੀ, ਬੱਚਿਆਂ ਨੂੰ ਬੜੇ ਪਿਆਰ ਨਾਲ ਆਪਣੀ ਗੋਦ ਵਿੱਚ ਬਿਠਾਇਆ ਕਰੀਏ, ਤਾਂ ਕਿ ਅਸੀਂ ਇਕਾਗਰ ਮਨ ਦੇ ਨਾਲ ਬਾਣੀ ਦੀਆਂ ਵਿਚਾਰਾਂ ਦੀ ਸਾਂਝ ਪਾ ਸਕੀਏ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਕੀਤ। ਮਨ ਨੇ ਸਿੱਖਣਾ ਹੈ, ਮਨ ਦਾ ਇਕਾਗਰ ਹੋਣਾ ਬਹੁਤ ਜ਼ਰੂਰੀ ਹੈ। ਆਓ ਸਾਧ ਸੰਗਤ, ਬੜੇ ਪਿਆਰ ਨਾਲ ਇਹਨਾਂ ਤੁਕਾਂ ਦਾ ਪਾਠ ਕਰੋ। ਕੋਈ ਰਸਨਾ ਇੱਦਾਂ ਦੀ ਨਾ ਰਵੇ ਜਿਹੜੀ ਬਾਣੀ ਨਾ ਪੜ੍ਹੇ। ਸਾਰੀ ਸੰਗਤ ਹਾਜ਼ਰੀ ਲਵਾਓ। ਨਾਨਕ ਨਾਮ ਵਿਟੋਂ ਕੁਰਬਾਨ, ਨਾਨਕ ਨਾਮ ਵਿਟੋਂ ਕੁਰਬਾਨ, ਨਾਨਕ ਨਾਮ ਵਿਟੋਂ ਕੁਰਬਾਨ, ਨਾਨਕ ਨਾਮ ਵਿਟੋਂ ਕੁਰਬਾਨ, ਅੰਧੀ ਦੁਨੀਆ ਸਾਹਿਬ ਜਾਣ, ਅੰਧੀ ਦੁਨੀਆ ਸਾਹਿਬ ਜਾਣਾ। ਵਾਹ ਵਾਹ। ਅੰਧੀ ਦੁਨੀਆ ਸਾਹਿਬ ਜਾਣਾ, ਅੰਧੀ ਦੁਨੀਆ ਸਾਹਿਬ ਜਾਣਾ। ਵਾਹ ਵਾਹ। ਨਾਨਕ ਨਾਮ ਵਿਟੋਂ ਕੁਰਬਾਨ, ਨਾਨਕ ਨਾਮ ਵਿਟੋਂ ਕੁਰਬਾਨ, ਤਾਲ ਮਦੀਰੇ ਕੱਟ ਕੇ ਘਾਟ, ਤਾਲ ਮਦੀਰੇ ਕੱਟ ਕੇ ਘਾਟ, ਦੋਲਕ ਦੁਨੀਆ ਵਾਜੈ ਵਾਜ, ਦੋਲਕ ਦੁਨੀਆ ਵਾਜੈ ਵਾਜ। ਵਾਹ ਵਾਹ। ਦੋਲਕ ਦੁਨੀਆ ਵਾਜੈ ਵਾਜ, ਦੋਲਕ ਦੁਨੀਆ ਵਾਜੈ ਵਾਜ, ਨਾਰਦ ਰਾਖੈ ਕਲ ਕਾ ਪਾਉ, ਨਾਰਦ ਰਾਖੈ ਕਲ ਕਾ ਪਾਉ, ਜਤੀ ਸਤੀ ਕੈ ਰਾਖੈ ਪਾਉ, ਜਤੀ ਸਤੀ ਕੈ ਰਾਖੈ ਪਾਉ, ਨਾਨਕ ਨਾਮ ਵਿਟੋਂ ਕੁਰਬਾਨ,
ਨਾਨਕ ਨਾਮ ਵਿਟੋ ਕੁਰਬਾਨ। ਵਾਹ ਵਾਹ ਵਾਹ। ਅੰਧੀ ਦੁਨੀਆ ਸਾਹਿਬ ਜਾਣ, ਅੰਧੀ ਦੁਨੀਆ ਸਾਹਿਬ ਜਾਣ। ਵਾਹ ਵਾਹ। ਕਿਸ ਹੀ ਕੋਈ ਕੋਏ, ਕਿਸ ਹੀ ਕੋਈ ਕੋਏ, ਮੰਜ ਨਿਮਾਣੀ ਇੱਕ ਤੂੰ, ਮੰਜ ਨਿਮਾਣੀ ਇੱਕ ਤੂੰ। ਵਾਹ ਵਾਹ। ਕਿਉਂ ਨਾ ਮਰੀ ਜੈ ਰੋਏ, ਕਿਉਂ ਨਾ ਮਰੀ ਜੈ ਰੋਏ, ਜਾਂ ਲਗ ਚੇਤਨਾ ਆਵਹੀ, ਜਾਂ ਲਗ ਚੇਤਨਾ ਆਵਹੀ, ਨਾਨਕ ਨਾਮ ਵਿਟੋ ਕੁਰਬਾਨ, ਨਾਨਕ ਨਾਮ ਵਿਟੋ ਕੁਰਬਾਨ। ਅੰਧੀ ਦੁਨੀਆ ਸਾਹਿਬ ਜਾਣ, ਅੰਧੀ ਦੁਨੀਆ ਸਾਹਿਬ ਜਾਣ। ਵਾਹ ਵਾਹ। ਜਿਸ ਸ਼ਬਦ ਦੀਆਂ ਹੁਣੇ ਆਪਾਂ ਪੰਕਤੀਆਂ ਦਾ ਪਾਠ ਕੀਤਾ, ਇਹ ਸ਼ਬਦ 350 ਅੰਕ 'ਤੇ ਰਾਗ ਆਸਾ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸੁਭਾਈਮਾਨ ਹੈ। ਸ਼ਬਦ ਦੀਆਂ ਰਹਾਉ ਵਾਲੀਆਂ ਪੰਕਤੀਆਂ ਨੇ, ਨਾਨਕ ਨਾਮ ਵਿਟੋਂ ਕੁਰਬਾਨ, ਅੰਧੀ ਦੁਨੀਆ ਸਾਹਿਬ ਜਾਣ। ਦੁਨੀਆ ਅੰਦਰ, ਮਨੁੱਖ ਦੇ ਅੰਦਰ ਜਿਸ ਦੀ ਲੱਤ ਲੱਗ ਜਾਏ, ਜਿਸ ਨਾਲ ਉਹਦੀ ਸੁਰਤ ਜੁੜ ਜਾਏ, ਧਿਆਨ ਨਾਲ ਸੁਣਿਓ, ਗੱਲ ਫਿਰ ਸਮਝ ਵਿੱਚ ਆਉਣੀ। ਉਸ ਲੱਤ ਨੂੰ ਪੂਰਾ ਕਰਨ ਵਾਸਤੇ ਜਿਹੜੀ ਜਿਹੜੀ ਚੀਜ਼ ਰੁਕਾਵਟ ਖੜੀ ਕਰਦੀ, ਉਹ ਵਾਰ ਦਿੰਦਾ। ਵਾਰਨ ਦਾ ਅਰਥ ਹੁੰਦਾ ਉਹਨੂੰ ਛੱਡ ਦਿੰਦਾ, ਕੁਰਬਾਨ ਕਰ ਦਿੰਦਾ। ਉਦਾਹਰਣ ਦੇ ਤੌਰ 'ਤੇ ਸੁਣਿਓ, ਜਿਸ ਨੂੰ ਨਸ਼ੇ ਦੀ ਲੱਤ ਲੱਗ ਗਈ, ਜ਼ਮੀਨਾਂ ਵੀ ਕੁਰਬਾਨ ਕਰ ਦਿੰਦਾ ਆਪਣੀ ਉਸ ਲੱਤ ਨੂੰ ਪੂਰਾ ਕਰਨ। ਜਿਹੜਾ ਪੈਸਾ ਉਹਨੇ ਆਪਣੇ ਬੱਚਿਆਂ ਦੀ ਐਜੂਕੇਸ਼ਨ 'ਤੇ ਲਾਉਣਾ, ਉਹ ਪੈਸਾ ਵੀ ਕੁਰਬਾਨ ਕਰ ਦੇਵੇਗਾ। ਆਦਤ ਗੰਦੀ ਹੈ, ਪਰ ਚੀਜ਼ਾਂ ਚੰਗੀਆਂ ਵਾਰ ਦਿੱਤੀਆਂ ਉਹਦੇ ਤੋਂ, ਆਦਤ ਮਾੜੀ ਹੈ। ਪਤਨੀ ਬੱਚੇ ਸਾਹਮਣੇ ਬਿਠਾ ਕੇ ਇੰਜ ਕਹਿੰਦੀ ਹੈ, ਆ ਬੱਚਿਆਂ ਵੱਲ ਵੇਖ ਇਹ ਕੀ ਖਾਣਗੇ, ਮੈਂ ਤੇਰੇ ਲੜ ਲਾ ਕੇ ਇਸ ਘਰ ਆਈ ਹਾਂ, ਮੇਰੇ ਵੱਲ ਤਾਂ ਨਹੀਂ ਤੂੰ ਵੇਖਿਆ, ਇੱਕ ਵਾਰ ਧੀ ਦੀਆਂ ਅੱਖਾਂ ਚੱਖਾਂ ਪਾ ਕੇ ਵੇਖ। ਜਦੋਂ ਵਿਅਕਤੀ ਨਸ਼ਾ ਕਰਦਾ, ਉਹਦੇ ਸਾਹਮਣੇ ਉਹਦੀ ਪਤਨੀ, ਉਹਦੇ ਰਿਸ਼ਤੇਦਾਰ, ਉਹਦੇ ਸਾਕ ਸੰਬੰਧੀ, ਜਦੋਂ ਉਹਦੀ ਨਸ਼ੇ ਦੀ ਲੱਤ ਵਿੱਚ ਸੁਰਤ ਲੱਗੀ ਹੋਈ ਹੈ, ਉਹਦੇ 'ਤੇ ਕੋਈ ਅਸਰ ਨਹੀਂ। ਉਹਨੂੰ ਤੁਸੀਂ ਕਸਮ ਪਵਾ ਲਓ, ਜਿੱਥੇ ਮਰਜ਼ੀ ਲੈ ਜਾਓ, ਈਵਨ ਨਸ਼ਾ ਛਡਾਊ ਕੇਂਦਰ 'ਚ ਵੀ ਲੈ ਜਾਓ। ਮੈਂ ਕਈ ਵਾਰੀ ਨਸ਼ਾ ਛਡਾਊ ਕੇਂਦਰਾਂ ਵਿੱਚ ਲੈਕਚਰ ਕਰਨ ਵਾਸਤੇ ਸਾਨੂੰ ਜਾਣਾ ਪੈਂਦਾ, ਉੱਥੇ ਵੇਖੀਦਾ। ਨਸ਼ਾ ਇੱਕ ਇੱਦਾਂ ਦੀ ਚੀਜ਼ ਹੈ, ਜੇ ਮਨੁੱਖ ਮਨ ਪੱਕਾ ਕਰ ਲਵੇ ਤਾਂ ਉਹਨੂੰ ਕਿਸੇ ਮੈਡੀਸਨ ਦੀ ਵੀ ਲੋੜ ਨਹੀਂ। ਮਨ ਵਿੱਚ ਏਡੀ ਵੱਡੀ ਪਾਵਰ ਹੈ, ਅਤੇ ਜੇ ਮਨ ਕਮਜ਼ੋਰ ਹੈ, ਜਿੱਥੇ ਮਰਜ਼ੀ ਰਹਿ ਜਾਓ, ਉਹ 4, 5, 10 ਮਹੀਨੇ ਰਹਿ ਕੇ ਫਿਰ ਡਿੱਗ ਸਕਦਾ। ਅਤੇ ਜੇ ਮਨ ਪੱਕਾ, ਰਾਤ ਕੀਤਾ ਹੈ, ਸਵੇਰੇ ਉੱਠ ਕੇ ਕਹਿ ਸਕਦਾ ਹੁਣ ਨਹੀਂ, 2-4 ਦਿਨ ਮਹੀਨਾ ਤੜਫਾਂਗਾ, ਰੋਟੀ ਘੱਟ ਖਾਵਾਂਗਾ, ਮਾੜੀ ਮੋਟ ਮੈਡੀਸਨ ਨਾਲ ਲੈ ਲਵਾਂਗਾ, ਪਰ ਹੁਣ ਮੈਂ ਇਸ ਆਦਤ ਨੂੰ ਪੂਰਾ ਨਹੀਂ ਕਰਨਾ। ਪਰ ਜਦੋਂ ਲੱਗੀ ਸੀ, ਕਈ ਕਈ ਪੈਸੇ, ਕਈ ਕਈ ਜ਼ਮੀਨਾਂ ਵੀ ਉਸ ਆਦਤ ਨੂੰ ਪੂਰਾ ਕਰ ਲਈ ਉਹਨੇ,
ਵਾਰ ਜੁਆਰੀਆ ਬੰਦਾ ਜੂਆ ਖੇਡਦਾ, ਜੂਆ ਖੇਡਣ ਵਕਤ ਜੋ ਜੋ ਉਹਦੇ ਕੋਲ ਸੀ ਉਹਨੇ ਵਾਰ ਦਿੱਤਾ ਉਸ ਆਦਤ ਨੂੰ ਪੂਰਾ ਕਰਨ ਲਈ। ਅੱਛਾ, ਤੁਸੀਂ ਇੱਕ ਨੋਟ ਕੀਤਾ ਹੋਏਗਾ ਜਿਨ੍ਹਾਂ ਦੇ ਘਰਾਂ ਵਿੱਚ ਕੋਈ ਜੂਆ ਖੇਡਦਾ, ਜਦੋਂ ਜੂਏ ਦੀ ਲੱਤ ਲੱਗੀ ਜਿੱਦਣ ਤੇ ਉਹ ਜਿੱਤ ਕੇ ਆਉਂਦਾ ਉਦਣ ਨਹੀਂ ਉਹਨੂੰ ਕੁਝ ਕਹਿੰਦੇ, ਜਿੱਦਣ ਹਾਰ ਕੇ ਆਉਂਦਾ ਉਦਣ ਕਹਿਣਗੇ ਜੀ ਇਹਨੂੰ ਕੁਝ ਸਮਝਾਓ, ਇਹਨੂੰ ਅਕਲ ਦਿਓ। ਤੂੰ ਫਿਰ ਗੁਆਂਢੀ ਵੀ ਹੱਸਦੇ, ਉਹ ਕਹਿੰਦੇ ਜਿੱਦਣ ਜਿੱਤ ਕੇ ਆਉਂਦਾ ਉਦਣ ਤੇ ਕਦੀ ਨਹੀਂ ਕਿਹਾ ਇਹਨੂੰ ਸਮਝਾਓ, ਉਦੋਂ ਤੇ ਕਹਿੰਦੇ ਵੇਖਿਓ ਫਰਿੱਜ ਹੀ ਸਾਡੀ ਐਡੀ ਵੱਡੀ, ਪਤੀਲਾ ਹੀ ਦੁੱਧ ਆ ਜਾਂਦਾ ਉਹਦੇ ਵਿੱਚ, ਤੁਹਾਡੇ ਕੋਲ ਨਿੱਕੀ ਜੀ LCD, ਸਾਡੇ ਕੋਲ ਤਾਂ ਥੀਏਟਰ ਹੈ, ਹੋਮ ਥੀਏਟਰ ਬਣਾਇਆ ਅਸੀਂ ਘਰੇ। ਜੂਏ ਦੀ ਜਾਇਦਾਦ ਦਾ ਚਾਹ ਕਿਉਂ ਨਹੀਂ ਹੁੰਦਾ ਭਲਾ? ਜਦੋਂ ਬਾਣੀ ਜਿੱਤਣੀ ਜਨਮ ਜੂਏ, ਹਾਰਿਆ ਸ਼ਬਦ ਕਿਉਂ ਵਰਤਿਆ ਸੀ? ਜਿਹੜੀ ਤੁਸੀਂ ਕਿਰਤ ਕਰਕੇ ਜਾਇਦਾਦ ਇਕੱਠੀ ਕੀਤੀ ਹੈ ਉਹਨੂੰ ਵਰਤੋਗੀ ਵੀ ਸੰਜਮ ਨਾਲ, ਸਲੀਕੇ ਨਾਲ, ਵੀ ਪਤਾ ਮਿਹਨਤ ਕਰਕੇ ਕਮਾਈ ਹੈ। ਜੇ ਜੂਏ ਦਾ ਅੱਜ 2 ਲੱਖ ਆਇਆ ਤੇ ਚਾਹ ਨਹੀਂ ਹੈ, ਕਿਉਂਕਿ ਕੱਲ੍ਹ ਉਹਨੇ ਫਿਰ ਖੇਡਣ ਜਾਣਾ, ਹੋ ਸਕਦਾ ਕੱਲ੍ਹ 2.5-3 ਲੱਖ ਹਾਰ ਵੀ ਆਏ। ਜੂਏ ਦੀ ਗੰਦੀ ਆਦਤ ਨੂੰ ਪੂਰਾ ਕਰ ਲਈ ਜੋ ਜੋ ਉਹਦੇ ਸਾਹਮਣੇ ਆਇਆ ਉਹਨੇ ਵਾਰ, ਜਿਹੜਾ ਸਮਾਂ ਆਪਣੀ ਵਾਈਫ ਨੂੰ ਦੇਣਾ ਸੀ, ਜਿਹੜਾ ਸਮਾਂ ਉਹਨੇ ਆਪਣੇ ਬੱਚਿਆਂ ਨੂੰ ਦੇਣਾ ਸੀ, ਜਿਹੜੇ ਪੈਸੇ ਨਾਲ ਆਪਣੇ ਮਾਂ ਬਾਪ ਦਾ ਇਲਾਜ ਕਰਾਉਣਾ ਸੀ, ਘਰ ਬਣਾਉਣਾ ਸੀ, ਬੱਚਿਆਂ ਨੂੰ ਪੜ੍ਹਾਉਣਾ ਸੀ, ਉਹਨੇ ਆਪਣੀ ਗੰਦੀ ਆਦਤ ਪੂਰੀ ਕਰ ਲਈ, ਸਭ ਕੁਝ ਉਸ ਆਦਤ ਤੋਂ ਵਾਰ ਦਿੱਤਾ। ਕਈ ਭੱਜ ਕੇ ਘਰੋਂ ਵਿਆਹ ਕਰਾਉਂਦੇ ਨੇ, ਧਿਆਨ ਨਾਲ ਸੁਣਿਓ ਇਸ ਗੱਲ ਨੂੰ, ਕਿ ਪਿਤਾ ਨਾਲੋਂ ਵੀ ਵੱਧ ਕੋਈ ਪਿਆਰ ਕਰ ਸਕਦਾ ਧੀ ਨੂੰ, ਮਾਂ ਨਾਲੋਂ ਵੀ ਵੱਧ, ਭਰਾ ਨਾਲੋਂ ਵੀ ਵੱਧ ਪਿਆਰ ਕਰੇਗਾ ਕੋਈ, ਪਰ ਜਨੂਨ ਹੈ, ਵਿਗੜੇ ਸਮਾਜ ਦੀਆਂ ਨਿਸ਼ਾਨੀਆਂ ਨੇ, ਜਦੋਂ ਗਲਤੀ ਕਰ ਬੈਠਦੇ ਨੇ ਬਾਅਦ ਵਿੱਚ ਪਛਤਾਉਂਦੇ ਨੇ ਕਿ ਸਾਨੂੰ ਹੁਣ ਬਾਪ ਸਵੀਕਾਰ ਕਰ ਲਏ। ਜਦੋਂ ਉਮਰ ਸੀ ਉਦੋਂ ਅਸੀਂ ਉਹਨਾਂ ਦੇ ਕੋਲ ਬੈਠਣਾ ਪਸੰਦ ਨਹੀਂ ਕੀਤਾ, ਉਹਨਾਂ ਦੇ ਨਾਲ ਗੱਲ ਕਰਨੀ। ਜਦੋਂ ਬਾਪ ਤੇ ਪੁੱਤਰ ਦੀ ਜੁੱਤੀ ਦਾ ਸਾਈਜ਼ 1 ਹੋ ਜਾਏ ਉਦੋਂ ਬੇਟੇ ਨੂੰ ਦੋਸਤ ਬਣਾ ਲਓ, ਇੰਜ ਕਹਿ ਲਓ ਬੇਟੇ ਨੂੰ, ਪੁੱਤਰ ਮੈਨੂੰ ਬਾਹਰੋਂ ਖਬਰ ਨਾ ਤੇਰੇ ਬਾਰੇ ਮਿਲੇ, ਮੇਰੇ ਨਾਲ ਹਰ ਗੱਲ ਸ਼ੇਅਰ ਕਰਨੀ। ਮਾਂ ਧੀ ਫਰੈਂਡ ਬਣ ਜਾਣ, ਪਰ ਬਾਪ ਉਹ ਹੀ ਆਪਣੇ ਪੁੱਤਰ ਨੂੰ ਦੋਸਤ ਬਣਾਏਗਾ ਜਿਹੜਾ ਆਪ ਬਾਪ ਸਹੀ ਹੋਏਗਾ, ਉਹ ਨਾਲ ਨਾਲ ਰੱਖੇਗਾ ਵੀ, ਜੇ 'ਚ ਆਪਣੇ 'ਚ ਕਮੀਆਂ ਹੋਣਗੀਆਂ ਉਹ ਨਾਲ ਰੱਖੂਗਾ, ਬੋਲ ਕੇ ਦੱਸਿਓ ਜੀ। ਉਹਨੇ ਕਹਿਣਾ ਇਹਨੂੰ ਮੇਰੇ ਬਾਰੇ ਉੱਚੀ ਬੋਲੋ ਜੀ, ਪਤਾ ਨਾ ਲੱਗ ਜਾਵੇ। ਜਦੋਂ ਵਿਗੜੇਗਾ ਫਿਰ ਅਸੀਂ ਪਛਤਾਵਾਂਗੇ ਕਿ ਬਾਪ ਨਾਲੋਂ, ਕੀ ਭਰਾ ਨਾਲੋਂ, ਪਰਿਵਾਰ ਦੇ ਜੀਆਂ ਨਾਲੋਂ ਵੀ ਕੋਈ ਵੱਧ, ਪਰ ਉਹ ਜਨੂਨ ਸੀ, ਭਾਵੇਂ ਲੜਕੀ ਸੀ ਅਤੇ ਭਾਵੇਂ ਲੜਕਾ ਸੀ। ਇਹਨੂੰ ਮਜਾਜੀ ਇਸ਼ਕ ਕਹਿੰਦੇ ਨੇ। 2 ਕਿਸਮ ਦੇ ਇਸ਼ਕ ਹੈ, ਇੱਕ ਮਜਾਜੀ, ਇੱਕ ਹਕੀਕੀ, ਜਿਹਨਾਂ ਦਾ ਅਸੀਂ ਅਰਦਾਸ ਵਿੱਚ ਲੈਂਦੇ ਹਾਂ ਨਾ, ਇਹ ਹਕੀਕੀ ਇਸ਼ਕ ਹੈ। ਜਦੋਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਸਾਹਮਣੇ ਕਿਹਾ ਜਾਂਦਾ ਤੁਸੀਂ ਪਿਆਰ ਕਰਦੇ ਹੋ, ਸਨੇਹ ਕਰਦੇ ਹੋ, ਕਹਿੰਦੇ ਹਾਂਜੀ, ਕਹਿੰਦੇ ਕੀ ਕਰ ਸਕਦੇ ਹੋ, ਕਹਿੰਦੇ ਜਿਹਦੀ ਤੁਸੀਂ ਉਮੀਦ ਵੀ ਨਹੀਂ ਲਾਈ। ਇਸ ਤੋਂ ਵੱਡੀ ਗੱਲ ਹੈ, ਸ਼ਹੀਦ ਦੇ ਸਾਹਮਣੇ ਚੁਣੌਤੀ ਹੁੰਦੀ ਹੈ, ਇੱਕ ਬੰਨੇ ਜ਼ਿੰਦਗੀ ਸਵੀਕਾਰ ਕਰ ਲੈ, ਇੱਕ ਬੰਨੇ ਮੌਤ ਹੈ, ਪਰ ਜ਼ਿੰਦਗੀ ਸਵੀਕਾਰ ਕਰ ਲਈ ਤੈਨੂੰ ਗੋਡੇ ਟੇਕਣੇ ਪੈਣਗੇ, ਤੈਨੂੰ ਸਿਰ ਸੁੱਟਣਾ ਪਵੇਗਾ। ਇਸੇ ਨੂੰ ਆਖਿਆ ਸੀ ਨਾ, ਆਸ਼ਕ ਇਹ ਨਾ ਆਖੀਆਂ ਜੇ ਲੇਖੇ ਵਰਤੈ ਸੋਏ, ਇਹ ਕਿ ਨਹੀਂ ਆਸ਼ਕੀ ਦੂਜੇ ਲੱਗੇ ਜਾਏ, ਉਹ ਕਾਹਦਾ ਆਸ਼ਕ ਜਿਹੜਾ ਗਿਣਤੀਆਂ 'ਚ ਪੈ ਗਿਆ। ਹਕੀਕੀ ਹਕੀਸ਼ ਨੀਹਾਂ 'ਚ ਚਿਣੇ ਗਏ, ਬੰਦ ਬੰਦ ਕੱਟੇ ਗਏ, ਦੇਗਾਂ 'ਚ ਉਬਾਲੇ ਖਾਧੇ, ਆਰਿਆਂ ਨਾਲ ਚਿਰਾਏ ਗਏ, ਪਰ ਜਿਹਦੇ ਨਾਲ ਇਸ਼ਕ ਕਰਦੇ ਸੀ, ਕਹਿੰਦੇ ਇਸ਼ਕ ਜਿਹਦੇ ਨਾਲ ਕਰਦੇ ਹਾਂ ਸਰੀਰ ਵੀ ਉਹਦੇ ਤੋਂ ਵਾਰ ਸਕਦੇ, ਜਿਸਮ ਸਭ ਤੋਂ ਵੱਧ ਬੰਦਾ ਜਿਸਮ ਨਾਲ ਹੀ ਪਿਆਰ, ਜੇ ਜਿਸਮ ਹੋਊਗਾ ਤਾਂ ਘਰ ਹੈ, ਬੰਦਾ ਦੁਕਾਨਾਂ ਲੈਂਦਾ ਹੈ, ਕਾਰੋਬਾਰ ਬਣਾਉਂਦਾ ਹੈ, ਜ਼ਮੀਨਾਂ ਖਰੀਦਦਾ ਹੈ, ਪਰ ਜਦੋਂ ਬਿਮਾਰ ਹੋਵੇ ਉਦੋਂ ਜ਼ਮੀਨਾਂ ਵੀ ਗਹਿਣੇ ਪਾ ਕੇ ਜਿਸਮ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ। ਜਿਹੜਾ 4 ਤੋਲੇ ਘਰ ਸੋਨਾ ਪਿਆ ਉਹ ਵੀ ਗਹਿਣੇ ਰੱਖ ਦਿੰਦਾ ਵੀ ਜੇ ਜਿਸਮ ਹੋਏਗਾ, ਸਰੀਰ ਜਿਉਂਦਾ ਹੋਏਗਾ ਤਾਂ ਫਿਰ ਸਮਾਨ ਆ ਜਾਏਗਾ, ਜੇ ਬੰਦਾ ਹੀ ਨਾ ਰਿਹਾ ਤਾਂ ਸਮਾਨ ਨੂੰ ਕੀ ਕਰਨਾ। ਜਿਸਮ ਵੀ ਵਾਰ ਸਕਦਾ ਹੈ ਜਿਹਦੇ ਨਾਲ ਪਿਆਰ ਕਰਦਾ, ਇੱਕ ਮਜਾਜੀ, ਪਰ ਜ਼ਿਆਦਾ ਜਨੂਨ ਕਾਹਦਾ ਹੈ ਭਲਾ ਸਾਨੂੰ,
ਮੱਝਾਂ ਜੀ ਇਸ਼ਕ ਦਾ, ਉਹ ਵੀ ਸੁਣਦੇ ਹੋ ਗਾਣੇ ਉਹ ਕੰਨਾਂ 'ਚ ਪੈ ਰਹੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ ਜੇ ਸੱਚੀ ਕੁਰਬਾਨ ਕਰਨ 'ਤੇ ਆਇਆ ਹੈ ਨਾ, ਹੁਣ ਲੜਕੀ ਨੂੰ ਜਦੋਂ ਉਹਨੇ ਭੱਜ ਕੇ ਵਿਆਹ ਕਰਾਉਣਾ, ਉਹਨੂੰ ਨਾ ਪਿਓ ਦਿਸਦਾ ਹੈ, ਨਾ ਉਹਨੂੰ ਇਹ ਵੀ ਨਹੀਂ ਸੋਚਦਾ, ਉਹ ਤਾਂ ਪਰਿਆਂ ਪੰਚਾਇਤਾਂ 'ਚ ਫੈਸਲੇ ਕਰਨ ਵਾਲਾ ਹੈ ਮੇਰਾ ਬਾਪੂ। ਰਿਸ਼ਤੇਦਾਰੀ ਵਿੱਚ ਜੇ ਕਿਸੇ ਨੇ ਕੁਝ ਕੰਮ ਕਰਨਾ ਤਾਂ ਮੇਰੇ ਪਿਤਾ ਕੋਲੋਂ ਪੁੱਛਦਾ ਹੈ। ਮੇਰੇ ਭਰਾ ਜਦੋਂ ਘਰੋਂ ਨਿਕਲਦੇ ਨੇ, ਸਿਰ ਉੱਚਾ ਚੁੱਕ ਕੇ ਨਿਕਲਦੇ ਨੇ ਕਿ ਮੇਰੇ ਇਸ ਕਦਮ ਪੁੱਟਣ ਤੋਂ ਬਾਅਦ ਉਹ ਸਮਾਜ ਵਿੱਚ ਤੁਰਨ ਜੋਗੇ ਰਹਿਣਗੇ। ਪਰ ਜਨੂੰਨ ਹੈ ਉਸ ਰਿਸ਼ਤੇ ਨੂੰ ਨਿਭਾਉਣ ਲਈ। ਮਾਂ ਬਾਪ, ਭੈਣ ਭਰਾ, ਮਾਂ ਦੀਆਂ ਲੋਰੀਆਂ ਸਭ ਵਾਰ ਦਿੱਤਾ। ਸ਼ਾਇਦ ਤੁਸੀਂ ਵੇਖਿਆ ਹੋਏਗਾ, ਮੈਨੂੰ ਤਾਂ ਕਈ ਐਸੇ ਪਰਿਵਾਰ ਬੱਚੇ ਬਾਅਦ 'ਚ ਮਿਲੇ ਪਛਤਾਉਂਦੇ। ਇੱਕ ਮੈਨੂੰ ਅੱਜ ਵੀ ਯਾਦ ਹੈ, ਪੂਨੇ ਗਿਆ ਸੀ ਮੈਂ, ਉੱਥੇ ਇੱਕ ਲੜਕੀ ਬਾਅਦ ਵਿੱਚ ਪਛਤਾਵੇ, ਕਹਿੰਦੀ ਮੈਂ ਅੱਜ ਆਪਣੇ ਪਿਤਾ ਦੇ ਪਿਆਰ ਨੂੰ ਤਰਸਦੀ ਹਾਂ, ਕੋਈ ਸਮਝਾ ਸਕਦਾ ਮੇਰੇ ਪਿਤਾ ਨੂੰ? ਪਿਤਾ ਨੇ ਕਿਹਾ ਸਭ ਕੁਝ ਮਿਲੇਗਾ ਪਰ ਤੈਨੂੰ ਹੁਣ ਬਾਪ ਦਾ ਪਿਆਰ ਨਹੀਂ ਮਿਲ ਸਕਦਾ। ਪਰ ਜਨੂੰਨ ਹੈ ਉਹਦੇ ਪਿੱਛੇ, ਕਿਤੇ ਨਾ ਕਿਤੇ ਕਮੀਆਂ ਸਾਡੀਆਂ ਨੇ, ਅਸੀਂ ਮਾਇਆ ਦੀ ਦੌੜ 'ਚ ਐਸੇ ਪੈ ਗਏ ਅਸੀਂ ਬੱਚਿਆਂ ਨੂੰ ਵਕਤ ਨਹੀਂ ਦੇ ਸਕਦੇ। ਗੱਲ ਕਰਨੀ ਜ਼ਰੂਰੀ ਸਮਝੀ ਨਹੀਂ ਬੱਚਿਆਂ ਨਾਲ ਅਸੀਂ, ਮਾਰਵਾਂ ਧਿਆਨ ਕਿੰਨਿਆਂ ਨੇ ਕਦੀ ਬੈਠ ਕੇ ਆਪਣੇ ਬੱਚਿਆਂ ਨਾਲ ਟੇਬਲ 'ਤੇ ਕੋਈ ਦੋ ਗੱਲਾਂ ਕੀਤੀਆਂ ਹੋਣ, ਕਦੀ ਸਾਂਝ ਕਦੀ ਗਾਇਬ ਪੈ ਗਿਆ, ਫਰਕ ਪੈ ਗਿਆ। ਪੌਦਾ ਲਾਉਣਾ ਬਹੁਤ ਸੌਖਾ ਹੈ, ਉਹਨੂੰ ਦਰਖਤ ਤੱਕ ਲਿਜਾਣ ਵਾਸਤੇ ਤੁਹਾਨੂੰ ਕਈਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਣਾ। ਰਾਹ ਜਾਂਦਾ ਪਸ਼ੂ ਨਾਲ ਮੂੰਹ ਮਾਰ ਜਾਏ, ਉਹਨੂੰ ਪਾਣੀ ਦੇਣਾ ਪੈਣਾ ਹੈ। ਕੋਈ ਵੀ ਕਾਰੋਬਾਰ ਖੋਲ੍ਹਣਾ ਹੋਵੇ ਉਹਨੂੰ, ਉਹਦੇ ਵਾਸਤੇ ਤਿੰਨ ਗੱਲਾਂ ਜ਼ਰੂਰੀ ਨੇ। ਤੁਹਾਡੇ ਵਿੱਚ ਕਈ ਬਿਜ਼ਨਸਮੈਨ ਵੀਰ ਬੈਠੇ ਹੋਣੇ ਨੇ, ਕੋਈ ਸ਼ੋਪ ਖੋਲ੍ਹਣ ਵਾਲਾ ਕੋਈ ਵੀਰ, ਕਹਿੰਦੇ ਦੁਕਾਨ ਖੋਲ੍ਹਣੀ ਅਤੇ ਖੁੱਲ੍ਹੀ ਰੱਖਣੀ 'ਚ ਇੱਕ ਫਰਕ ਹੈ। ਖੋਲ੍ਹਣੀ ਬੜੀ ਸੌਖੀ, ਤੁਹਾਡੇ ਕੋਲ 2-4 ਲੱਖ ਹੈਗਾ ਤੁਸੀਂ ਖੋਲ੍ਹਤੀ, ਪਰ ਖੁੱਲ੍ਹੀ ਰੱਖਣ ਵਾਸਤੇ ਪਹਿਲੀ ਚੀਜ਼ ਚਾਹੀਦੀ ਹੈ ਜ਼ੁਬਾਨ ਦੀ ਲਿਆਕਤ, ਗਾਹਕ ਨਾਲ ਗੱਲ ਕਰਨੀ ਆਉਣੀ ਚਾਹੀਦੀ ਹੈ। ਦੂਜਾ ਚਾਹੀਦਾ ਹੈ ਵਕਤ, ਟਾਈਮ। ਤੀਜਾ ਥੋੜ੍ਹਾ ਬਹੁਤਾ ਪਿੱਛੇ ਬਜਟ। ਤਿੰਨ ਚੀਜ਼ਾਂ ਤੁਹਾਡੇ ਕੋਲ ਹੈਗੀਆਂ ਨੇ, ਤੁਸੀਂ ਮਾਰ ਉੱਚੀ ਬੋਲੋ ਜੀ ਨਹੀਂ ਖਾਓਗੇ, ਪਰ ਖੋਲ੍ਹਣੀ ਤਾਂ ਬਹੁਤ ਹੀ ਸੌਖੀ ਹੈ, 4 ਜਾਣੇ ਤੁਹਾਡੀ ਹੈਲਪ ਕਰ ਦੇਣਗੇ। ਪਰ ਜੇ ਤੁਸੀਂ ਕਹੋ ਵੀ ਸਦਾ ਖੁੱਲ੍ਹੀ ਰਹੇ, 20-30-40 ਸਾਲ ਚੱਲਦਾ ਰਹੇ ਕਾਰੋਬਾਰ, ਉਹਦੇ ਵਾਸਤੇ ਸਭ ਤੋਂ ਪਹਿਲੀ ਜ਼ੁਬਾਨ ਦੀ, ਬੋਲੋ ਪਿਆਰਿਓ, ਲਿਆਕਤ। ਵੀ ਗਾਹ ਕਲਪ ਵੀ ਜਾਏ ਤੂੰ ਧੀਰਜ ਨਹੀਂ ਗਵਾਉਣਾ। ਜਪਜੀ ਸਾਹਿਬ ਦੀ ਅਖੀਰਲੀ ਪੌੜੀ ਪੜ੍ਹੋ, ਜੱਤ ਪਹਾਰਾ। ਜਪਜੀ ਸਾਹਿਬ ਦੀ 38-20 ਨੰਬਰ ਦੀ ਪੌੜੀ ਵਿੱਚ ਗੁਰਦੇਵ ਨੇ ਉਧਾਰ ਦਿੱਤੀ ਸੁਨਿਆਰੇ ਦੀ ਦੁਕਾਨ ਦੀ, ਸਰੀਰ ਨੂੰ ਘੜਨ ਲਈ। ਜੱਤ ਪਹਾਰਾ, ਆਪਣੇ ਜੱਤ ਨੂੰ ਸੁਨਿਆਰੇ ਦੀ ਦੁਕਾਨ ਬਣਾ ਲਾ, ਅਤੇ ਧੀਰਜ ਸੁਨਿਆਰ ਵਿੱਚ ਧੀਰਜ ਬਣਾ ਲਾ ਸੁਨਿਆਰੇ ਨੂੰ। ਸਾਰੇ ਦੁਕਾਨਦਾਰ ਸਵੇਰੇ ਉੱਠ ਕੇ ਝਾੜੂ ਬਾਹਰ ਨੂੰ ਫਿਰਦੇ ਨੇ, ਸੁਨਿਆਰਾ ਅੰਦਰ ਨੂੰ ਫਿਰਦਾ। ਉਹਦੇ ਪਿੱਛੇ ਵਜ੍ਹਾ ਹੈ, ਉਹਨੂੰ ਪਤਾ ਮੇਰੇ ਝਾੜੂ ਵਿੱਚ ਵੀ ਜੇ ਕਿਤੇ ਕੂੜੇ ਕੁਛ ਕਿਣਕਾ ਡਿੱਗਾ ਹੋਇਆ ਉਹ ਵੀ ਕੀਮਤੀ ਹੈ। ਸਬਜ਼ੀ ਵਾਲਾ ਦੂਜਾ, ਉਹਨੂੰ ਪਤਾ ਮੇਰੇ 'ਚ ਕੀ ਹੋ ਸਕਦਾ, ਮੂਲੀਆਂ ਦੇ ਪੱਤੇ ਹੋ ਸਕਦੇ, ਕੱਪੜੇ ਵਾਲੇ ਨੂੰ ਪਤਾ ਕੋਈ ਕੱਪੜਾ ਡਿੱਗਾ ਹੋ ਸਕਦਾ। ਪਰ ਉਹਦੇ ਕਹਿਣੇ, ਤੁਸੀਂ ਵੇਖੋ ਇੰਨੀਆਂ ਦੁਕਾਨ, ਤੁਸੀਂ ਸਾਰੀਆਂ ਦੁਕਾਨਾਂ 'ਤੇ ਰਸ਼ ਵੇਖੋਗੇ, ਸੁਨਿਆਰੀ ਦੀ ਦੁਕਾਨ 'ਤੇ ਰਸ਼ ਨਹੀਂ ਵੇਖੋਗੇ ਕਦੇ। ਪੁੱਛੋ ਕਿਉਂ, ਵਜੋਂ ਦੇ ਕੇ ਸੁਣਿਓ ਸਾਧ, ਕਿਉਂਕਿ ਬਾਕੀ ਸਾਰੀਆਂ ਦੁਕਾਨਾਂ 'ਤੇ ਹਰ ਕਸਟਮਰ ਜਾ ਸਕਦਾ, ਸੁਨਿਆਰੀ ਦੀ ਦੁਕਾਨ 'ਤੇ ਉਹ ਹੀ ਜਾਏਗਾ ਜਿਹਦੀ ਜੇਬ 'ਚ ਥੋੜ੍ਹਾ ਬਹੁਤਾ ਤਾਨ ਹੋਏਗਾ। ਆਮ ਬੰਦਾ ਕਿੱਥੇ ਸੁਨਿਆਰੀ ਦੁਕਾਨ 'ਤੇ ਜਾਏਗਾ? ਗੁਰਦੇਵ ਪਿਤਾ ਮਹਾਰਾਜ ਇਸ ਜੀਵਨ ਨੂੰ ਘੜਨ ਲਈ ਦੁਨੀਆਂ ਤੋਂ ਸਭ ਤੋਂ ਮਹਿੰਗੀ ਦੁਕਾਨ ਦੀ ਤੁਲਨਾ ਕੀਤੀ, ਉਸ ਸਰੀਰ ਨੂੰ ਸੁਰਤ ਨੂੰ ਕਰਨ ਲਈ। ਜੱਤ ਪਹਾਰਾ ਅਹਿਰਣ ਮਤ, ਯਾਨੀ ਕਿ ਸੁਨਿਆਰੇ ਵਰਗਾ ਧੀਰਜ ਰੱਖੀ। ਉਹ ਗਹਿਣਾ ਵੀ ਵੈਸੇ ਤਾਂ ਹਰ ਦੁਕਾਨਦਾਰ ਨੂੰ ਧੀਰਜ ਰੱਖਣਾ ਪੈਂਦਾ, ਧੀਰਜ ਗਵਾ ਪਵੇ ਤਾਂ ਕਾਰੋਬਾਰ ਠੱਪ ਹੈ। ਜੇ ਕਸਟਮਰ ਦੀ ਤੁਸੀਂ ਬੇਇੱਜ਼ਤੀ ਕਰ ਦਿੱਤੀ, ਉਹ ਦੁਬਾਰਾ 100 ਵਾਰ ਸੋਚੇਗਾ ਤੁਹਾਡੀ ਦੁਕਾਨ 'ਤੇ ਆਉਣ ਲੱਗੇ। ਧੀਰਜ ਰੱਖਣਾ ਪੈਣਾ। ਐਨ ਅਗਲੇ ਦੀ ਗੱਲ ਤੁਹਾਨੂੰ ਕੌੜੀ ਕਸੈਲੀ ਸੁਣਨੀ ਪੈਣੀ ਹੈ। ਸੁਨਿਆਰਾ ਨਾਲ ਨਾਲ ਗਹਿਣਾ ਕੱਢੀ ਜਾਂਦਾ, ਨਾਲ ਨਾਲ ਕਸਟਮਰ ਨਾਲ, ਤੁਸੀਂ ਵੇਖਿਆ ਉਹਦੇ ਚਸ਼ਮਾ ਇੱਥੇ ਲੱਗਾ ਹੁੰਦਾ, ਕੋਈ ਤਾਂ ਕੁਠਾਲੀ 'ਚ ਪਿਆ ਸੋਨਾ ਕੱਢੀ ਜਾਂਦਾ, ਨਾਲ ਗੱਲਾਂ, ਜੇ ਗੁੱਸਾ ਆ ਗਿਆ ਗਹਿਣੇ ਦਾ ਹੋਰ ਬਣ ਜੂ।
ਜੋ ਬਣਾਉਣਾ ਉਹ ਹੋਰ ਬਣ ਜੂ। ਉਹਨੂੰ ਐਂ ਧੀਰਜ ਟਕਾ। ਗੁਰਦੇਵ ਜੀ ਕਹਿੰਦੇ ਜੱਤ ਪਹਾਰਾ ਧੀਰਜ ਸੁਨਿਆਰ ਅਹਿਰਨ ਮਤ, ਆਪਣੀ ਮਤ ਨੂੰ ਅਹਿਰਨ ਬਣਾ ਲਾ ਜੇ ਤੇ ਉਹ ਗਹਿਣਾ ਰੱਖ ਕੇ ਕਰਦਾ। ਵੇਦ ਦੇ ਦੱਦੇ ਨੂੰ ਔਂਕੜ ਹੈ ਉੱਥੇ, ਜਿਹਦਾ ਅਰਥ ਗਿਆਨ ਹੈ। ਵੇਦ ਹਥਿਆਰ, ਗਿਆਨ ਦਾ ਹਥੌੜਾ ਲੈ ਲਾ। ਭਉ ਖਲਾ, ਭਉ ਨਿਰਮਲ ਭਉ ਦੀ ਧੌਂਕਣੀ, ਧੌਂਕਣੀ ਸਮਝੋ ਪਾਈਪ ਜਿਹਦੇ ਨਾਲ ਉਹ ਫੂਕ ਮਾਰ ਕੇ ਅੱਗ ਬਾਲਦਾ। ਭਉ ਖਲਾ ਅਗਨ ਤਪ ਤਾਓ, ਦਸਾਂ ਨਵਾਂ ਦੀ ਕਿਰਤ ਕਮਾਈ, ਨੇਕ ਕਮਾਈ ਤੇਰੀ ਅੱਗ ਹੋਵੇ। ਭਾਂਡਾ ਭਾਓ, ਪਿਆਰ ਦਾ ਭਾਂਡਾ ਹੋਵੇ ਅੰਮ੍ਰਿਤ ਤੇ ਤਾਲ। ਫਿਰ ਘੜੀਏ ਉੱਚੀ ਬੋਲੋ, ਸ਼ਬਦ ਸੱਚੀ ਜਿਵੇਂ ਟਕਸਾਲ ਵਿੱਚ ਕਰੰਸੀ ਘੜੀ ਜਾਂਦੀ ਹੈ, ਸਿੱਕੇ ਘੜੇ ਜਾਂਦੇ, ਜਿਵੇਂ ਕਲਕੱਤੇ ਹੈ ਜਿੱਥੇ ਕਰੰਸੀ ਘੜੀ ਜਾਂਦੀ ਹੈ, ਟਕਸਾਲ ਜਿੱਥੇ ਸਿੱਕੇ ਘੜੇ ਜਾਂਦੇ ਨੇ, ਇਹ ਸ਼ਬਦ ਦੀ ਟਕਸਾਲ ਹੈ ਜਿੱਥੇ ਜੀਵਨ ਘੜੇ ਜਾਣਗੇ। ਘੜੀਏ ਸ਼ਬਦ ਸੱਚੀ ਟਕਸਾਲ। ਹੁਣ ਇਹ ਉਹ ਬਾਣੀ ਹੈ ਜਿਹੜੀ ਅਸੀਂ ਮਿੰਟਾਂ ਸਕਿੰਟਾਂ ਵਿੱਚ ਪੜ੍ਹ ਕੇ ਗਾਹ ਜਾਂਦੇ ਹਾਂ। ਦਵਾ ਦਵਾ ਤੁਸੀਂ ਵੇਖਿਆ ਜਿਹਨਾਂ ਨੂੰ ਜਹਾਜ਼ ਹੁੰਦੀ ਹੈ ਉਹ ਮਿੰਟੋ ਮਿੰਟ ਹੀ ਨਿਬੇੜਦੇ, ਮੈਂ ਤਾਂ ਪਾਠ ਇੰਨੀਆਂ ਬਾਣੀਆਂ ਦਾ ਕਰ ਲਿਆ। ਜੇ ਟਕਾ ਟਕਾ ਕੇ ਗੱਲ ਨੂੰ ਸਮਝਾਂਗੇ, ਗੁਰੂ ਸਾਹਿਬ ਕਹਿੰਦੇ ਕੀ ਅਸਲ ਹੈ ਧੀਰਜ। ਅੱਜ ਤੁਸੀਂ ਇਹਨਾਂ ਕੰਟਰੀਆਂ 'ਚ ਵੇਖਦੇ ਹੋ ਨਾ, ਜਦੋਂ ਸਟੋਪ ਸਾਈਨ ਆਉਂਦਾ ਧੀਰਜ ਨਾਲ ਖਲੋਣਾ ਹੀ ਪੈਂਦਾ ਹੈ ਨਾ। ਇਹੋ ਧੀਰਜ ਜਦੋਂ ਦਿੱਲੀ ਦੇ ਏਅਰਪੋਰਟ 'ਤੇ ਉਤਰ ਕੇ ਆਪਣੇ ਘਰਾਂ ਨੂੰ ਜਾਂਦੇ, ਹੌਲੀ ਹੌਲੀ ਉੱਠਦਾ ਇਹਨਾਂ ਵਿੱਚੋਂ, ਉੱਚੀ ਬੋਲ ਕੇ ਦੱਸਿਓ ਜੀ, ਥੰਬ ਲਾ ਕੇ ਉੱਠ ਜਾਂਦਾ। ਐਂ ਸਹਿਜ ਟਕਾ। ਪੁਰਾਣੇ ਸਮੇਂ 'ਚ ਮਾਵਾਂ ਜਦੋਂ ਧੀਆਂ ਨੂੰ ਸਹੁਰੇ ਤੋਰਦੀਆਂ ਸੀ, ਉਹ ਇੱਕ ਸ਼ਬਦ ਬੋਲਦੀਆਂ ਸਨ, ਪੁੱਤਰਾ ਜਰਿਆ ਧਰਿਆ ਕੰਮ ਆਉਂਦਾ, ਜਰਿਆ ਧਰਿਆ ਕੰਮ ਆਉਂਦਾ। ਅੱਜ ਉਹ ਸ਼ਬਦ ਗਵਾਚ ਗਏ ਸਾਡੇ। ਜਿੱਤਿਆ ਉਹ ਨਹੀਂ ਜੋ ਕਹਿ ਗਿਆ, ਜਿੱਤਿਆ ਉਹ ਜੋ ਸਹਿ ਗਿਆ। ਤਲਵਾਰ ਨੇ ਵੱਢਣਾ ਹੈ, ਢਾਲ ਨੇ ਬਚਾਉਣਾ ਹੈ ਤੁਹਾਨੂੰ। ਢਾਲ ਤੁਹਾਨੂੰ ਬਚਾਏਗੀ, ਤਲਵਾਰ ਦਾ ਕੰਮ ਤੇ ਟੋਟੇ ਕਰਕੇ ਅੱਗੇ ਸੁੱਟੀ ਜਾਣਾ, ਜ਼ੁਬਾਨ ਤੇ ਵੱਢ ਵੱਢ ਸੁੱਟੀ ਜਾਂਦੀ ਹੈ, ਸਹਿਜ ਨੇ ਬਚਾਉਣਾ ਤੁਹਾਨੂੰ। ਜਿੱਤਿਆ ਉਹ ਨਹੀਂ ਜੋ ਕਹਿ ਗਿਆ, ਜਿੱਤਿਆ ਉਹ ਜੋ ਸਹਿ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੇ ਵਾਰਨ ਤੇ ਆਇਆ ਸੱਚ ਤੋਂ ਵਾਰ ਨਾਨਕ, ਨਾਮ ਵਿੱਟੋਂ, ਨਾਮ ਤੋਂ ਨਾਨਕ, ਨਾਮ ਵਿੱਟੋਂ ਕੁਰਬਾਨ। ਕੁਰਬਾਨ ਕਰਦੇ ਕਿਹੜੀ ਕਿਹੜੀ ਚੀਜ਼? ਲਾਲਚ ਕੁਰਬਾਨ ਕਰਦੇ। ਭਰਾ ਨਾਲ ਬੈਠਾ ਇਹਨਾਂ, ਭਰਾ ਨਾਲ ਪਿਆਰ ਕਰਦਾ ਇਹਨਾਂ, ਇੱਦਾਂ ਕਹਿ ਭਰਾ ਦੇ ਪਿਆਰ 'ਚ ਫਿੱਕ ਨਹੀਂ ਪੈਣ ਦੇਣੀ, ਲਾਲਚ ਵਾਰ ਸਕਦਾ ਆਪਣੇ ਭਰਾ ਦੇ। ਪਤਨੀ ਨਾਲ ਪਿਆਰ ਕਰਦਾ ਇਹਨਾਂ, ਵਾਸ਼ਨਾਵਾਂ ਕੁਰਬਾਨ ਕਰ ਦੇਵਾਂਗਾ ਪਰ ਤ੍ਰੇੜ ਨਹੀਂ ਆਉਣ ਦੇਵਾਂਗਾ ਪਰਿਵਾਰ 'ਚ, ਹੈ ਹਿੰਮਤ? ਗੁਰਦੁਆਰੇ ਬਾਣੀ ਪੜ੍ਹਨ ਵਾਲੇ ਆ, ਨਮਸਕਾਰਾਂ ਕਰਨ ਵਾਲੇ ਆ, ਹੈ ਹਿੰਮਤ ਵੀ ਤੂੰ ਇਹ ਚੀਜ਼ ਵਾਰ ਸਕੇ? ਜੇ ਗੁਰਦੇਵ ਜੀ ਕਹਿੰਦੇ ਕੁਰਬਾਨ ਕਰਨ 'ਤੇ ਆਇਆ ਹੈ ਤਾਂ ਸੱਚ ਦੇ ਉੱਤੇ ਤੁਰਦੇ ਹਾਂ, ਸਭ ਕੁਝ ਵਾਰ ਦੇ ਜਿਹੜਾ ਤੈਨੂੰ ਸੱਚਾਈ 'ਤੇ ਤੁਰਨ ਤੋਂ ਰੁਕਾਵਟ ਖੜੀ ਕਰਦਾ, ਰੁਕਾਵਟ ਖੜੀ ਕਰਦਾ। ਨਾਨਕ ਨਾਮ ਵਿੱਟੋਂ ਕੁਰਬਾਨ। ਅੰਧੀ ਦੁਨੀਆ, ਦੁਨੀਆ ਅੰਨੀ ਹੈ। ਕਿਹੜੀ ਦੁਨੀਆ ਅੰਨੀ ਹੈ? ਕਿਸ ਪੱਖੋਂ ਅੰਨੀ ਹੈ? ਸੁਣੇ ਹੁਣ ਧਿਆਨ, ਗੁਰੂ ਰਾਮਦਾਸ ਮਹਾਰਾਜ ਦਾ ਵਾਕ ਹੈ। ਹਮ ਅੰਧਲੇ ਅੰਧ, ਪੜ੍ਹੋ ਸਾਰੇ, ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉਂ ਚਾਲੈ ਗੁਰ ਚਾਲੀ। ਅਸੀਂ ਅੰਨੇ ਹਾਂ, ਕਤ ਲਾਲਚ ਵਿੱਚ ਅੰਨੇ, ਲਾਲਚ ਨੇ ਅੰਨੇ ਕਰ ਦਿੱਤਾ, ਕਾਮ ਵਾਸ਼ਨਾਵਾਂ ਨੇ ਅੰਨੇ ਕਰ ਦਿੱਤਾ, ਕ੍ਰੋਧ ਨੇ ਅਤੇ ਹੰਕਾਰ ਨੇ ਅੰਨੇ ਕਰਤਾ। ਮਹਾਰਾਜ ਕਿਵੇਂ ਤੁਰੀਏ ਤੁਹਾਡੇ ਨਾਲ? ਤੁਸੀਂ ਸਾਰਾ ਕੁਝ ਛੱਡ ਕੇ, ਤੁਹਾਡੇ ਕੋਲ ਤਾਂ ਚੀਜ਼ਾਂ ਹੈ ਵੀ ਨਹੀਂ, ਤੁਸੀਂ ਤਾਂ ਸਾਰੀਆਂ ਨੂੰ ਨੱਥ ਪਾਈ ਹੈ, ਅਸੀਂ ਇਹ 'ਚ ਅੰਨੇ ਹੋਏ ਪਏ। ਸਾਨੂੰ ਪਰਿਵਾਰਾਂ ਦਾ ਮੋਹ ਸੱਚ 'ਤੇ ਤੁਰ ਨਹੀਂ ਦਿੰਦਾ, ਤੁਸੀਂ ਤਾਂ ਸਾਡੇ ਬਦਲੇ ਸੰਸਕਾਰ ਵੀ ਨਾ ਕੀਤਾ ਸਾਹਿਬਜ਼ਾਦਿਆਂ ਦਾ। ਬੀਬੀ ਹਰਸ਼ਰਨ ਕੌਰ ਨੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਆਪਣੇ ਏਰੀਏ 'ਚ ਕੋਈ ਸਾਨੂੰ ਜਾਣ ਪਛਾਣ ਵਾਲਾ ਨਾ ਹੋਵੇ, ਉਹਦੀ ਡੈਥ ਹੋ ਜਾਵੇ, ਆਪਾਂ ਚਾਰ ਗੱਜ ਕੱਪੜਾ ਲੈ ਕੇ ਉਹਦਾ ਸੰਸਕਾਰ ਕਰ ਦੇਵਾਂਗੇ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਹੱਥੀ 2 ਗਜ ਕੱਪੜਾ ਵੀ ਆਪਣੇ ਸਾਹਿਬਜ਼ਾਦਿਆਂ 'ਤੇ ਨਹੀਂ ਪਾਇਆ, ਸਾਨੂੰ ਆਪਣੇ ਸਾਹਿਬਜ਼ਾਦੇ ਬਣਾਇਆ। ਵੀ ਇਹਨੂੰ ਪੁੱਤਰਨ ਕੇ ਬੋਲੋ, ਵਾਰ ਦੀਏ 4 ਮੂਹੇ ਜੀਵਤ। ਹੁਣ ਕਿਹਦੇ ਵੱਲ ਬਾਂਹ ਖੜੀ ਕੀਤੀ ਸੀ ਜੀ? ਉੱਚੀ ਬੋਲੋ, ਹਾਂਜੀ ਸਾਡੇ ਵੱਲ। ਕੀ ਅੱਜ ਮੈਂ ਹੈ ਉਹ?
ਕਿਉਂ ਨਹੀਂ ਹਾਂ? ਜੇ ਮੈਂ ਉਹ ਨਹੀਂ ਹਾਂ ਤਾਂ ਕਿਉਂ ਨਹੀਂ ਹਾਂ? ਇਹ ਸਵਾਲ ਹੈ। ਜੇ ਮੈਂ ਨਹੀਂ ਹਾਂ ਤਾਂ ਕਿਉਂ ਨਹੀਂ ਹਾਂ? ਕਿਹੜੀ ਚੀਜ਼ ਹੈ ਜਿਹੜੀ ਮੈਨੂੰ ਉਹ ਨਹੀਂ ਬਣ ਦਿੰਦੀ? ਕਿਹੜੀ ਚੀਜ਼ ਹੈ? ਸੋਚੋ ਹਾਂ ਵੀ ਉਸ ਰਸਤੇ 'ਤੇ ਤੁਰਦੇ ਹਾਂ ਕਿ ਬੱਚੇ ਨਹੀਂ ਪਾਲੇ ਜਾਣਗੇ, ਉਸ ਰਸਤੇ 'ਤੇ ਤੁਰਿਆ, ਕਿਹੜੀ ਚੀਜ਼ ਰੁਕਾਵਟ ਹੈ? ਆਪਾਂ ਆਏ ਹਾਂ, ਚਲੇ ਜਾਵਾਂਗੇ, ਪਰ ਸੱਚ ਦੇ ਉੱਤੇ ਤੁਰਨ ਵਾਲਾ ਆਉਂਦਾ ਜ਼ਰੂਰ ਹੈ ਪਰ ਜਾਂਦਾ ਕਦੀ ਨਹੀਂ। ਪੁੱਛੋ ਕਿਵੇਂ? ਸਰੀਰ ਚਲਾ ਜਾਂਦਾ ਪਰ ਦੁਨੀਆ ਉਹਨੂੰ ਯਾਦ ਕਰਦੀ ਹੈ, ਮਰਦਾ ਹੀ ਨਹੀਂ ਕਦੀ। ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ। ਸ਼ਹੀਦ ਕਦੀ ਦੁਨੀਆ ਤੋਂ ਜਾਂਦਾ ਨਹੀਂ, ਉਹ ਦੁਨੀਆ ਦੇ ਸਰੀਰ 'ਤੇ ਜਾਣ ਤੋਂ ਬਾਅਦ ਵੀ ਦੁਨੀਆ ਵਾਸਤੇ ਸੁਨੇਹਾ ਦਿੰਦਾ, ਬਾਅਦ ਵਿੱਚ ਵੀ ਮੈਸੇਜ ਦਿੰਦਾ। ਇੱਕ ਲੋਕ ਉਹ ਨੇ ਜਿਹੜੇ ਜਿਉਂਦਿਆਂ ਵੀ ਪਰਿਵਾਰ ਲਈ ਪ੍ਰੇਰਨਾ ਸਰੋਤ ਨਹੀਂ, ਇੱਕ ਉਹ ਨੇ ਜਿਹੜੇ ਦੁਨੀਆ ਤੋਂ ਜਾ ਚੁੱਕੇ ਫਿਰ ਵੀ ਪ੍ਰੇਰਨਾ ਸਰੋਤ ਨੇ। ਹੁਣ ਇੱਕ ਉਹ ਬਾਪ ਹੈ ਜਿਹਦੇ ਲਾਗੇ ਪਰਿਵਾਰ ਦੇ ਜੀ ਆਉਂਦੇ, ਅਸੀਂ ਚਾਹੁੰਦੇ 13 ਪਰਛਾਵਾਂ ਨਾ ਸਾਡੇ ਬੱਚਿਆਂ ਦੇ ਤੋਰੇ। ਤੁਸੀਂ ਸਮਾਜ ਵਿੱਚ ਵੇਖਿਆ ਹੋਣਾ ਜਿੱਥੇ ਬਾਪ ਨੂੰ ਇਹ ਸ਼ਬਦ ਸੁਣਨੇ ਪੈਂਦੇ ਨੇ ਮਾਂ ਵੱਲੋਂ, ਅਸੀਂ ਨਹੀਂ ਚਾਹੁੰਦੇ 13 ਪਰਛਾਵਾਂ ਸਾਡੇ ਬੱਚਿਆਂ 'ਤੇ ਪਵੇ। ਹੁਣ ਬੱਚੇ ਤਾਂ ਉਹਦੇ ਹੀ ਨੇ, ਪਰ ਦਾਦੀ ਨੂੰ ਅਤੇ ਪਤਨੀ ਨੂੰ ਚਿੰਤਾ ਵੀ ਜੇ ਕਿਤੇ ਤੂੰ ਵੀ ਇਹਨਾਂ ਦੇ ਲਾਗੇ ਬਹਿਣ ਲੱਗ ਪਿਆ, 13 ਪਰਛਾਵਾਂ ਪੈ ਗਿਆ ਇਹਦੇ 'ਤੇ, ਇਹ ਵੀ ਤੇਰੇ ਵਰਗੇ ਨਿਕਲ ਆਉਣਗੇ, ਨਲਾਇਕ ਹੋ ਜਾਣਗੇ, ਜਿੱਦਾਂ ਤੂੰ ਖੌਰੂ ਪਾਉਣਾ ਇਹ ਵੀ ਖੌਰੂ ਪਾਉਣਗੇ। ਹੁਣ ਐਸਾ ਬੰਦਾ ਜਿਉਂਦਿਆਂ ਵੀ ਪ੍ਰੇਰਨਾ ਸਰੋਤ ਨਹੀਂ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ ਅੰਧੀ ਦੁਨੀਆ ਸਹਿਬ ਜਾਣ। ਹੁਣ ਸੁਣਿਓ, ਸਮਾਜਿਕ ਤੌਰ 'ਤੇ ਦੁਨੀਆ 'ਤੇ ਆਪਾਂ ਅੰਨਾ ਕਿਹਨੂੰ ਕਹਿੰਦੇ ਜਿਹਦੇ ਕੋਲ ਆਹ ਅੱਖਾਂ ਦੀ ਜੋਤ ਹੈ ਨਹੀਂ, ਪਰ ਬਾਣੀ ਅੰਨਾ ਕਿਹਨੂੰ ਕਹਿੰਦੀ ਹੈ? ਸੁਣਿਓ ਹੁਣ, ਅੰਧੇ ਨਾ ਅੱਖੀਆਂ। ਗੁਰੂ ਅੰਗਦ ਸਾਹਿਬ ਜੀ ਦੇ 63 ਸਲੋਕ ਨੇ ਗੁਰੂ ਗ੍ਰੰਥ ਸਾਹਿਬ ਜੀ, ਕਿੰਨੇ ਜੀ? 63 ਸਲੋਕ। ਉਹਨਾਂ ਸਲੋਕਾਂ ਵਿੱਚੋਂ ਜਦੋਂ ਅਸੀਂ ਪਾਠ ਕਰਦੇ ਹਾਂ ਤਾਂ ਗੁਰੂ ਅੰਗਦ ਸਾਹਿਬ ਦਾ ਇਹ ਬਚਨ ਹੈ, ਅੰਧੇ ਨਾ ਅੱਖੀਆਂ। ਇਹ ਨਹੀਂ ਹੈਗੇ ਅੰਨੇ, ਜਿਨ ਮੁਖ ਲੋਇਣਾ ਨਾ, ਜਿਨ ਮੁਖ ਮੁਖ ਮੂੰਹ ਲੋਇਣ ਅੱਖਾਂ ਨਾ ਹੈ, ਜਿਨ੍ਹਾਂ ਦੇ ਮੂੰਹ 'ਤੇ ਅੱਖਾਂ ਨਹੀਂ ਉਹ ਅੰਨੇ ਨਹੀਂ ਹੈਗੇ। ਫਿਰ ਮਹਾਰਾਜ ਕੌਣ ਹੈ? ਅੰਧੇ ਸੇ ਹੀ ਨਾਨਕਾ, ਅੱਗੇ ਬੋਲੋ, ਖਸਮੋ ਕੁੱਥੇ ਜਾਏ। ਜਿਹੜੇ ਖਸਮ ਤੋਂ ਸਖਣੇ ਨੇ, ਖਸਮ ਤੋਂ ਕੁੱਥੇ ਨੇ, ਉਹ ਅੰਨੇ ਨੇ। ਖਸਮ ਕੌਣ ਹੈ? ਸੱਚ ਸਭਨਾ ਕਾ। ਹੁਣ ਹੈ ਦੱਸੋ, ਐਡੀ ਮਿੱਠੀ ਬਾਣੀ ਨਾਲ ਨਾਲ ਦੱਸੀ ਗਿਆ ਕੌਣ ਖਸਮ ਹੈ। ਖਸਮ ਸੱਚ ਹੈ ਤੇ ਸੱਚ ਤੋਂ ਟੁੱਟਿਆ ਹੋਇਆ ਬੰਦਾ ਅੰਨਾ ਹੈ। ਸੱਚ ਸਭਨਾ ਕਾ ਖਸਮ ਹੈ, ਸੱਚ ਖਸਮ ਹੈ ਤੇ ਖਸਮ ਤੋਂ ਟੁੱਟੇ ਹੋਏ ਅੰਨੇ ਨੇ। ਸਤ ਗੁਰ ਵਿਟੋ ਵਾਰਿਆ ਜਿੱਤ ਮਿਲਿਆ ਖਸਮ ਸੰਭਾਲਿਆ। ਮੈਂ ਆਪਣੇ ਸਤਿਗੁਰ ਤੋਂ ਕੁਰਬਾਨ ਜਾਂਦਾ ਜਿਹਨੂੰ ਮਿਲ ਕੇ ਮੈਂ ਆਪਣਾ ਖਸਮ ਸੰਭਾਲ ਲਿਆ। ਤੇ ਖਸਮ ਕੌਣ ਚੇਤਾ ਰੱਖਿਓ? ਕੌਣ ਸੀ? ਉੱਚੀ ਬੋਲੋ ਪਿਆਰੇ, ਉਹ ਸੱਚ, ਸੱਚ ਖਸਮ ਹੈ। ਹੁਣ ਹਰ ਚੀਜ਼ ਘਰ 'ਚ ਸੰਭਾਲਣ ਲਈ ਵੱਖਰਾ ਵੱਖਰਾ ਪ੍ਰਬੰਧ ਹੁੰਦਾ। ਕੱਪੜੇ ਸੰਭਾਲਣ ਲਈ ਕੀ ਹੁੰਦਾ ਘਰ 'ਚ? ਅਲਮਾਰੀਆਂ ਹੈਂਗਰਾਂ 'ਚ ਪਾ ਕੇ ਟੰਗੇ ਹੁੰਦੇ ਆ, ਸੂਟਕੇਸ ਹੁੰਦੇ ਨੇ, ਗਰੋਸਰੀ, ਜਿੰਨਾ ਰਾਸ਼ਨ ਘਰਾਂ 'ਚ ਸਾਡੇ ਰਸੋਈ 'ਚ ਕਿਚਨ 'ਚ ਪਿਆ ਹੈ ਉਹਨੂੰ ਸਾਂਭਣ ਲਈ ਵੱਖਰਾ ਵੱਖਰਾ ਪ੍ਰਬੰਧ ਹੁੰਦਾ ਹੈ ਨਾ। ਹੁਣ ਸੱਚ ਸੰਭਾਲਣ ਲਈ ਕੀ ਚਾਹੀਦਾ ਭਲਾ? ਕਿਹੜਾ ਭਾਂਡਾ ਚਾਹੀਦਾ? ਆਓ ਬਾਣੀ ਸੁਣੋ, ਬਾਣੀ ਹਾਣ ਹਟ ਕਰ ਯਾਰ ਜਾ। ਬੀਤ ਰਹੀ ਉਮਰ ਨੂੰ ਦੁਕਾਨ ਬਣਾ ਲਾ, ਜਿਹੜੇ ਤੇਰੇ ਸਵਾਸ ਸਵਾਸ ਬੀਤ ਰਹੇ ਨੂੰ ਹੱਟ ਬਣਾ ਲਾ। ਸੱਚ ਨਾਮ ਕਰ ਵੱਤ, ਸੱਚੇ ਨਾਮ ਨੂੰ ਵਿੱਚ ਸੌਦਾ ਬਣਾ ਕੇ ਰੱਖ ਲਾ। ਪਿੰਡਾਂ 'ਚ ਦੁਕਾਨਾਂ ਦੇਖੀਆਂ ਸੀ, ਮਰਦਵਾਨ ਹੁੰਦੇ ਸੀ ਦੁਕਾਨਾਂ 'ਤੇ, ਮਖਾਣੇ ਪਏ ਹੋਣੇ ਬਾਹਰੋਂ ਦਿਸਣੇ, ਫੁੱਲੀਆਂ ਪਈਆਂ ਹੋਣੀਆਂ, ਬੋਲੋ ਪਿਆਰੇ, ਉਹ ਬਾਹਰੋਂ ਦਿਸਣੀਆਂ, ਖੰਡ ਪਈ ਹੋਣੀ ਮਰਦਬਾਨ ਦੇ ਬਾਹਰੋਂ ਦਿਸਣੀ। ਇੱਕ ਦੁਕਾਨ ਦਾ ਨਕਸ਼ਾ ਖਿੱਚ ਦਿੱਤਾ ਗੁਰੂ ਨਾਨਕ ਸਾਹਿਬ ਨੇ ਸਾਹਮਣੇ, ਕਹਿੰਦੇ ਬੀਤ ਰਹਿ ਸਮੇਂ ਨੂੰ ਦੁਕਾਨ ਬਣਾ ਲਾ, ਸੱਚ ਨੂੰ ਸੌਦਾ ਬਣਾ ਲਾ, ਅਤੇ ਸੁਰਤ ਸੋਚ ਕਰ ਭਾਂਡ ਸਾਲ, ਸੁਰਤ ਦੇ ਭਾਂਡੇ 'ਚ ਸੱਚ ਦਾ ਸੌਦਾ ਟਿਕਾ ਲਾ। ਸੁਰਤ ਸੋਚ ਕਰ ਭਾਂਡ ਸਾਲ, ਤਿਸ ਵਿੱਚ ਤਿਸ ਨੂੰ ਰੱਖ। ਅੱਜ ਹੈ ਸੁਰਤ? ਬੋਲੋ ਪਿਆਰਿਓ,
ਘਰ ਜਾਂਦਿਆਂ ਤੱਕ ਚੇਤਾ ਰਹਿ ਜਾਂਦਾ ਸ਼ਬਦ ਕਿਹੜਾ ਪੜਿਆ, ਭਾਈ ਸਾਹਿਬ ਨੇ ਮੁੱਖ ਵਾ ਕਿਹੜਾ ਆਇਆ, ਇਹ ਚੇਤਾ ਰਹਿੰਦਾ। ਪ੍ਰਸ਼ਾਦਾ ਕੱਚਾ ਸੀ, ਦਾਲ 'ਚ ਨਮਕ ਘੱਟ ਸੀ, ਅੱਜ ਰੋਟੀਆਂ ਥੋੜ੍ਹੀਆਂ ਜਿਹੀਆਂ ਬੰਨਿਓ ਬੰਨਿਓ ਕੱਚੀਆਂ ਸੀ। ਬੋਲੋ ਪਿਆਰੇ ਹੋ, ਬਸ ਅੱਜ ਤਾਂ ਪਕੌੜੇ ਕਮਾਲ ਦੇ ਸੀ, ਅੱਜ ਤਾਂ ਜਲੇਬੀਆਂ ਆਕੜੀਆਂ ਆਕੜੀਆਂ ਸੀ, ਏਦਾਂ ਇੱਥੇ ਖਲੋ ਗਏ ਅਸੀਂ। ਬਸ ਦੋ ਲੰਗਰ ਨੇ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ, ਦੋ ਲੰਗਰ, ਇੱਕ ਸਰੀਰ ਦਾ ਇੱਕ ਮਨ ਦਾ। ਸਰੀਰ ਦੇ ਲੰਗਰ ਤਾਂ ਘਰਾਂ 'ਚ ਵੀ ਆਪਣੇ ਚੱਲੀ ਜਾਂਦੇ, ਉਹ ਵੀ ਤਾਂ ਮਾਲਕ ਦੇ ਦਿੱਤੇ ਹੀ ਨੇ, ਉਹ ਵੀ ਤਾਂ ਮਾਲਕ ਦੇ ਦਿੱਤੇ ਹੀ ਨੇ। ਨਾਲੇ ਬਾਹਰਲੀਆਂ ਕੰਟਰੀਆਂ ਜਿਹੜੇ ਐਤਵਾਰ ਨੂੰ ਲੰਗਰ ਬਣਦੇ ਨੇ, ਉਹ ਤਾਂ ਮੇਰੇ ਖਿਆਲ 'ਚ ਵਿਆਹਾਂ ਸ਼ਾਦੀਆਂ ਨੂੰ ਵੀ ਮਾਤ ਪਾਉਣ ਵਾਲੇ ਹੁੰਦੇ ਨੇ। ਕਿੰਨੇ ਕਿੰਨੇ ਵਧੀਆ ਪਕਵਾਨ ਉੱਥੇ ਬਣਦੇ ਨੇ। ਸਾਡਾ ਤਾਂ ਇਹ ਧਿਆਨ ਹੋਣਾ ਚਾਹੀਦਾ, ਅੱਜ ਦੀਵਾਨ ਕਿੰਨੇ ਵਜੇ ਸ਼ੁਰੂ ਹੋਏਗਾ, ਸ਼ਬਦ ਵਿਚਾਰ ਕਿੰਨੇ ਵਜੇ ਸ਼ੁਰੂ ਹੋਏਗੀ, ਸਮਾਗਮ ਕਿੰਨੇ ਵਜੇ ਸ਼ੁਰੂ ਹੋਏਗਾ। ਇੱਦਾਂ ਆਪ ਹੀ ਸੰਗਤ ਆਣ ਕਵੇ ਸਾਦਾ ਦਾਲ ਪ੍ਰਸ਼ਾਦਾ ਤਿਆਰ ਕਰਿਓ ਜੀ। ਉੱਥੇ ਕਈ ਵਾਰੀ ਪੁੱਛਿਆ ਜਾਂਦਾ ਅੱਜ ਬਣਨਾ ਕੀ ਹੈ ਗੁਰਦੁਆਰੇ, ਪੁੱਛਿਆ ਜਾਂਦਾ ਕਿੱਥੋਂ ਤੁਰਿਆ ਸਿੱਖ ਅਤੇ ਕਿੱਥੇ ਆਣ ਖਲੋਤਾ ਪਕਵਾਨਾਂ 'ਤੇ ਪਦਾਰਥਾਂ 'ਤੇ। ਗੁਰੂ ਨਾਨਕ ਸਾਹਿਬ ਮਹਾਰਾਜ ਇੱਥੇ ਬਖਸ਼ਿਸ਼ ਭਰਿਆ ਬਚਨ ਕਿੱਡਾ ਪਿਆਰਾ, ਕਹਿੰਦੇ ਹਾਣ ਹਟ ਕਰ ਯਾਰ ਜਾ ਸੱਚ ਨਾਮ ਕਰ ਵੱਥ, ਸੱਚ ਨਾਮ ਕਰ ਵੱਥ। ਤੁਸੀਂ ਵੇਖੋ ਜਦੋਂ ਪ੍ਰਭਾਤ ਫੇਰੀਆਂ ਨਿਕਲਦੀਆਂ ਨੇ, ਨਗਰ ਕੀਰਤਨ ਨਿਕਲਦੇ ਨੇ, ਕਿੱਦਾਂ ਨਾਲ ਨਾਲ ਪੈਕਟਾਂ 'ਚ ਰਾਸ਼ਨ ਇਕੱਠਾ ਹੋਈ ਜਾਂਦਾ। ਅਸੀਂ ਜਿਸ ਪੰਜਾਬ ਨੂੰ ਕਦੀ ਇੰਝ ਕਹਿੰਦੇ ਨਾ, ਅਸੀਂ ਆ ਮੋਗਾ ਬਰਨਾਲਾ ਜਦੋਂ ਰਾਤ ਨੂੰ ਸਮਾਗਮ ਕਰਦੇ ਹਾਂ, ਰਾਤ ਨੂੰ 10-10 ਵਜੇ ਤੱਕ ਸੰਗਤ 11-11 ਵਜੇ ਤੱਕ ਜਦੋਂ ਬੈਠਦੀ ਹੈ, ਇੱਕੋ ਹੀ ਦਾਲ ਬਣਦੀ ਹੈ ਨਾਲ ਪ੍ਰਸ਼ਾਦੇ, ਉਹ ਵੀ ਹੱਥਾਂ 'ਤੇ। ਬਦਲ ਗਿਆ, ਫਰਕ ਪੈ ਗਿਆ। ਜਿਹੜਾ ਕਦੀ ਬਦਨਾਮ ਕੀਤਾ ਜਾਂਦਾ ਸੀ ਲੰਗਰ ਕਰਕੇ ਸੰਗਤ, ਉਹਦੀ ਫਰਕ ਪੈ ਗਿਆ। ਹੁਣ ਟਰਾਲੀਆਂ 'ਤੇ ਆ ਰਹੀ ਹੈ, ਭਿੱਜਦੀ ਆ ਰਹੀ ਹੈ, ਕੋਈ ਆਪਣੇ ਮੋਟਰਸਾਈਕਲ 'ਤੇ ਆ ਰਿਹਾ ਹੈ, ਸ਼ਾਮੀ ਦੀਵਾਨ ਸ਼ੁਰੂ ਹੋ ਰਿਹਾ। ਜਦੋਂ ਦੀਵਾਨ ਸ਼ੁਰੂ ਹੋ ਗਿਆ ਫਿਰ ਸਾਰੀ ਸੰਗਤ ਪੰਡਾਲ 'ਚ ਅਖੀਰ 'ਤੇ ਹੱਥਾਂ 'ਤੇ ਪ੍ਰਸ਼ਾਦੇ, ਇੱਕੋ ਚੀਜ਼ ਬਣੇਗੀ, ਚਾਹੇ ਸਬਜ਼ੀ ਚਾਹੇ ਦਾਲ, ਹੱਥਾਂ 'ਤੇ 5-5 ਹਜ਼ਾਰ ਸੰਗਤ ਘੰਟੇ ਅੱਧੇ ਦੇ ਪ੍ਰਸ਼ਾਦਾ ਛਕ ਕੇ ਚਲੀ ਜਾਂਦੀ ਹੈ ਆਪੋ ਆਪਣੇ ਘਰਾਂ 'ਚ। ਵਿਦੇਸ਼ਾਂ ਵਿੱਚ ਤਾਂ ਸੁੱਖ ਨਾ ਸਭ ਕੁਝ, ਇੱਥੇ ਤਾਂ ਘੱਟ ਤੋਂ ਘੱਟ ਇਨਕਮ ਕਰਨ ਵਾਲਾ, ਥੋੜ੍ਹੀ ਕਮਾਈ ਕਰਨ ਵਾਲਾ ਵੀ ਫਰੂਟ ਜੂਸ ਖਾ ਸਕਦਾ, ਪੀ ਸਕਦਾ। ਸਹਿਮਤ ਇਸ ਗੱਲ ਨਾਲ ਜੀ? ਇੱਥੇ ਤਾਂ ਸਾਦਾ ਚਾਹੀਦਾ ਸੀ, ਇਹੋ ਪੈਸਾ ਅਸੀਂ ਕੌਮ ਦੀ ਉਸਾਰੀ 'ਤੇ ਲਾਉਂਦੇ, ਅਸੀਂ ਚੰਗੇ ਕੰਮ ਵਾਸਤੇ ਲਾਉਂਦੇ। ਤੋ ਪਾਤਸ਼ਾਹ ਇੱਥੇ ਜਿਹੜਾ ਬਖਸ਼ਿਸ਼ ਭਰਿਆ ਬਚਨ ਕਰ ਰਹੇ ਨੇ, ਹਾਣ ਹਟ ਕਰ ਯਾਰ ਜਾ ਸੱਚ ਨਾਮ ਕਰ ਵੱਥ, ਸੁਰਤ ਸੋਚ ਕਰ ਭਾਂਡ ਸਲ, ਤਿਸ ਵਿੱਚ ਤਿਸ ਨੂੰ ਵਣ ਜਾ ਰਿਹਾ ਸੀ ਉਹ ਵਣਜ ਕਰ, ਵਣਜਾਰਿਆਂ ਨਾਲ ਬੈਠ ਕੇ ਸੀ ਜਾਂ ਵਣਜ ਕਰ ਲੈ ਲਾਹਾ ਮਨ ਹੱਸ। ਜਦੋਂ ਦੁਕਾਨਦਾਰ ਨੂੰ 4 ਪੈਸੇ ਇਨਕਮ ਹੋਣ, ਹਾਸਾ ਆਉਂਦਾ ਇਹਨਾਂ ਸ਼ਾਮਾਂ ਨੂੰ, ਬਸ ਇੱਦਾਂ ਤੇਰੀ ਜ਼ਿੰਦਗੀ 'ਤੇ ਖੇੜਾ ਆਵੇ ਜਿੱਦਾਂ ਤੂੰ ਸੱਚ ਦਾ ਸੌਦਾ ਇਕੱਠਾ ਕਰਕੇ ਕਮਾਈ ਕਰੇ। ਗੁਰਦੇਵ ਪਿਤਾ ਮਹਾਰਾਜ ਇੱਥੇ ਕਹਿੰਦੇ ਨੇ, ਸਤਿਗੁਰੂ ਵਿੱਟੋਂ ਵਾਰਿਆ ਜਿੱਤ ਮਿਲੇ ਖਸਮ ਸੰਭਾਲਿਆ, ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ। ਅੰਜਨ ਦਾ ਅਰਥ ਕੀ ਜੀ? ਸੁਰਮਾ, ਸੁਰਮਾ ਕਾਹ 'ਚ ਪੈਂਦਾ? ਅੱਖ 'ਚ। ਇੱਥੇ ਅੱਖ ਕੌਣ ਹੈ? ਸੁਰਤ। ਗਿਆਨ ਦਾ ਸੁਰਮਾ ਆਪਣੀ ਸੁਰਤ ਰੂਪੀ ਅੱਖ 'ਚ ਪਾ ਲਾ, ਅੱਖ 'ਚ ਸੁਰਮਾ ਪਵੇ, ਅੱਖ ਸੋਹਣੀ ਲੱਗਦੀ ਹੈ, ਮੋਟੀ ਹੁੰਦੀ ਹੈ, ਚੰਗੀ ਲੱਗਦੀ ਹੈ। ਅਤੇ ਸੁਰਤ ਰੂਪੀ ਅੱਖ ਜਦੋਂ ਗਿਆਨ ਦਾ ਸੁਰਮਾ ਪਵੇਗਾ, ਇਹ ਸੁਰਤ ਰੂਪੀ ਅੱਖ ਫਿਰ ਦੂਰ ਤੱਕ ਵੇਖੇਗੀ, ਦੂਰ ਤੱਕ। ਅੱਜ ਸੁਰਤ ਨੀਵੀਂ ਹੋ ਗਈ, ਅੱਜ ਸੁਰਤ ਇੰਨੀ ਨੀਵੀਂ ਹੋ ਗਈ, ਪਤਾ ਨਹੀਂ ਕਿ ਆਹ ਕਦਮ ਪੁੱਟਣ ਨਾਲ ਮੇਰੀ ਸੰਸਾਰ 'ਤੇ ਇੱਜ਼ਤ ਨਹੀਂ ਰਹਿਣੀ, ਸੁਰਤ ਨੀਵੀਂ ਹੋ ਗਈ। ਸੁਰਤ ਸੋਚ ਕਰ ਪਾਂਡ ਸਾਲ, ਤਿਸ ਵਿੱਚ ਤਿਸ ਨੂੰ ਰੱਖ, ਸਤਿਗੁਰ ਵਿੱਟੋਂ ਵਾਰਿਆ ਜਿੱਤ ਮਿਲੇ ਖਸਮ ਸੰਭਾਲਿਆ, ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ। ਇੰਨੀ ਨੇਤਰੀ, ਕਿਹੜੇ ਨੇਤਰ? ਸੁਰਤ, ਸੁਰਤ ਰੂਪੀ ਨੇਤਰਾਂ ਨਾਲ ਜਗਤ ਨਿਹਾਲਿਆ। ਹੁਣ ਸਮਝ ਆ ਗਈ ਕਿ ਇੱਦਾਂ ਵੇਖਿਆ ਵੀ ਖਸਮ ਛੋੜ, ਪਹਿਲਾਂ ਨਹੀਂ ਸੀ ਪਤਾ,
ਹੁਣ ਜਦੋਂ ਸੁਰਤ ਚ ਗਿਆਨ ਦਾ ਸੁਰਮਾ ਪਿਆ, ਹੁਣ ਏਦਾਂ ਪਤਾ ਲੱਗ ਗਿਆ ਵੀ ਖਸਮ ਛੋੜ, ਖਸਮ ਕੌਣ ਸੀ ਸੱਚ, ਤੇ ਖਸਮ ਛੱਡਤਾ, ਦੂਜਾ ਕੀ ਰਹਿ ਗਿਆ? ਉੱਚੀ ਬੋਲੋ ਪਿਆਰਿਓ, ਝੂਠ। ਖਸਮ ਛੋੜ ਦੂਜੇ ਲੱਗੇ, ਅੱਗੇ ਕੀ ਹੈ, ਡੁੱਬੇ ਸੇ ਵਣਜਾਰਿਆ। ਇਹ ਵਣਜਾਰਾ ਜਿਹੜਾ ਸੱਚ ਗ੍ਰਹਿਣ ਕਰਨਾ ਸੀ ਡੁੱਬ ਗਿਆ, ਹੁਣ ਦੱਸੋ ਇਹਨੂੰ ਡੁੱਬਿਆ ਕਿਹਨੇ? ਉੱਚੀ ਬੋਲੋ ਪਿਆਰਿਓ, ਝੂਠ ਨੇ। ਕਿਸੇ ਦਾ ਕਸੂਰ ਤੇ ਨਾ ਕੋਈ ਦੱਦੇ, ਦੋਸ਼ ਨਾ ਦੇਊਂ ਕਿਸੇ, ਦੋਸ਼ ਕਰਮਾ ਆਪਣਿਆ। ਅੱਗੇ ਬੋਲੋ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਹੁਣ ਸਮਝ ਆ ਗਈ, ਅੰਧੀ ਦੁਨੀਆ, ਦੁਨੀਆ ਇੱਦਾਂ ਨਹੀਂ ਹੈ, ਸਮਝ ਹੈ ਨਹੀਂ ਆ, ਇੱਕੋ ਸੁਜਾਖਾ ਵਾ ਉਹ ਆ ਮਾਲਕ ਸੱਚ, ਅਤੇ ਜੇ ਉਹਦੇ ਨਾਲ ਜੁੜੇਗਾ ਤੂੰ ਵੀ ਸੁਜਾਖਾ ਹੋ ਜਾਏਗਾ, ਅਤੇ ਜੇ ਨਾ ਸੁਜਾਖਾ ਹੋਇਆ ਫਿਰ ਆ ਹੋਏਗਾ। ਤਾਲ ਮਦੀਰੇ ਕੱਟ ਕੇ ਕਾਟ, 350 ਨੰਬਰ ਅੰਕ, ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਵਾਰੀ ਪੜ੍ਹਿਓ ਜਾ ਕੇ, 350 ਨੰਬਰ ਅੰਕ 'ਤੇ। ਤਾਲ ਮਦੀਰੇ, ਤਾਲ ਮਦੀਰੇ, ਘੁੰਗਰੂ ਅਤੇ ਛੈਣੇ ਘੱਟ ਕੇ ਘਾਟ, ਸਾਡੇ ਮਨ ਦੇ ਅੰਦਰ ਘੁੰਗਰੂ ਅਤੇ ਛੈਣੇ ਵੱਜਦੇ ਆ, ਸੰਕਲਪ ਅਤੇ ਵਿਕਲਪ, ਸੰਕਲਪ ਵਿਕਲਪ, ਸਮਝਦੇ ਹੋ? ਸੰਕਲਪ ਆਇਆ ਮਨ 'ਚ ਕਿ ਕੱਲ੍ਹ ਤੋਂ ਆਪਾਂ ਵੀ ਸਹਿਜ ਪਾਠ ਸ਼ੁਰੂ ਕਰ ਦੇਣਾ, ਜਦੋਂ ਕੱਲ੍ਹ ਆਇਆ ਨਾਲ ਹੀ ਵਿਚਾਰ ਢਹਿ ਗਿਆ, ਔਖਾ ਬੜਾ ਹੀ ਕੰਮ। ਵਿਚਾਰ ਆਇਆ ਟੁੱਟ ਗਿਆ, ਵਿਚਾਰ ਆਇਆ ਟੁੱਟ ਗਿਆ, ਵਿਚਾਰ ਅੱਜ ਤੋਂ ਬਾਅਦ ਨਸ਼ਾ, ਉੱਚੀ ਬੋਲੋ, ਚਲੋ ਨਹੀਂ ਕਰਨਾ, ਘਟਾ ਦੇਣਾ, ਹੌਲੀ ਹੌਲੀ ਬੰਦ ਕਰ ਦੇਣਾ, ਫਿਰ ਉੱਥੇ ਹੀ ਸੰਕਲਪ ਵਿਕਲਪ, ਸੰਕਲਪ ਵਿਕਲਪ, ਵਿਚਾਰ ਬਣਿਆ ਟੁੱਟ ਗਿਆ, ਬਣਿਆ ਟੁੱਟ ਗਿਆ। ਤਾਲ ਮਦੀਰੇ ਕੱਟ ਕੇ ਘੱਟ ਕੇ ਘਾਟ, ਘੱਟ ਕੇ ਘਾਟ, ਮਨ ਦੇ ਜਿਹੜੇ ਸੰਕਲਪ ਵਿਕਲਪ, ਦੋਲਕ ਦੋਲਕ ਢੋਲਕੀ, ਦੁਨੀਆ ਦੁਨੀਆ ਦਾ ਮੋਹ, ਦੁਨੀਆ ਦਾ ਮੋਹ ਢੋਲ ਵੱਜ ਰਿਹਾ ਬੰਦੇ ਦੇ ਅੰਦਰ, ਨਚਾ ਰਿਹਾ ਬੰਦੇ ਨੂੰ ਆਪਣੀਆਂ ਅੰਗਲਾਂ 'ਚ, ਦੋਲਕ ਦੁਨੀਆ ਵਾਜੈ ਵਾਜ, ਨਾਰਦ ਨਾਚੈ। ਨਾਰਦ ਕੌਣ ਸੀ ਭਲਾ, ਨਾਰਦ ਮੁਨੀ ਕੌਣ ਸੀ ਜੀ? ਨਾਰਦ ਮੁਨੀ ਦਾ ਨਾਂ ਸੁਣਿਆ ਹੋਣਾ, ਜਿਹੜਾ ਮਸ਼ਹੂਰ ਸੀ ਲੜਾਈਆਂ ਪਾਉਣ। ਇੱਥੇ ਨਾਰਦ ਮੁਨੀ ਕੌਣ ਹੈ? ਬੰਦੇ ਦਾ ਮਨ, ਜਿਹੜਾ ਸੱਚ ਤੋਂ ਸੱਖਣਾ ਨਾਰਦ ਮੁਨੀ ਹੈ, ਨਾਲੇ ਅਗਲੇ ਘਰੋਂ ਚਾਹ ਪੀਣਾ, ਨਾਲ ਲੜਾਈ ਪਾਉਂਦਾ। ਤੁਸੀਂ ਵੇਖਿਆ ਕਈ ਬੰਦੇ ਇੱਦਾਂ ਦੇ ਹੋਣਗੇ, ਨਾਲੇ ਚੁਸਕੀਆਂ ਲਈ ਜਾਣਗੇ, ਨਾਲੇ ਮਾੜੀ ਮਾੜੀ ਚੁਆਤੀ ਲਾਈ ਜਾਣਗੇ। ਬੰਦਾ ਚਾਹ ਪੀ ਕੇ ਘਰੋਂ ਬਾਹਰ ਨਿਕਲਦਾ, ਉਹ ਪਿਓ ਪੁੱਤ ਪੱਗੋ ਪੱਗੀ ਹੋਏ ਹੁੰਦੇ ਨੇ, ਲੋਕਾਂ ਦੇ ਹੋਇਆ ਕੀ, ਹੋਇਆ ਕੀ, ਅਗਲਾ ਫੂਕ ਮਾਰ ਗਿਆ। ਨਾਰਦ ਨਾਚੇ ਕਲਕਾ ਪਾਓ, ਕਈਆਂ ਦਾ ਕੰਮ ਚਿਚੜੀ ਛੇੜਨੀ, ਇਹਦਾ ਪੁੱਠੀ ਗੱਲ ਕਰਨੀ, ਜਦੋਂ ਕਰਨੀ ਪੁੱਠੀ ਗੱਲ ਕਰਨੀ, ਜਦੋਂ ਕਰਨੀ ਟੇਢੀ ਗੱਲ ਕਰਨੀ। ਪਰਿਵਾਰਾਂ 'ਚ ਵੀ ਹੁੰਦੇ, ਤੁਸੀਂ ਕਈ ਸਮਾਜ 'ਚ ਵੇਖਿਓ, ਹੁਣ ਇਹੋ ਜਿਹਾ ਬੰਦਾ ਕਿਤੇ ਵੀ ਚਲਾ ਜਾਏ, ਨਾਰਦ ਬੰਦੇ ਦਾ ਮਨ, ਇੱਥੇ ਲਿਖਿਆ ਨਾਰਦ ਨਾਚੈ ਕਲਕਾ ਭਾਉ। ਇਹ ਹੈ ਕਲਯੁੱਗ ਦਾ ਪ੍ਰਭਾਵ, ਇਹ ਹੈ ਕਲਯੁੱਗ। ਸਾਡੇ ਕਹਿਣਗੇ ਜੀ ਕਲਯੁੱਗ ਆ ਗਿਆ, ਕਲਯੁੱਗ ਆ ਗਿਆ, ਬਾਬਾ ਦਾ ਕਿੱਥੋਂ ਆ ਗਿਆ? ਪੰਡਿਤਾਂ ਦਾ ਕਲਯੁੱਗ ਆ ਗਿਆ, ਬਾਬਾ ਦਾ ਅੱਛਾ ਕਿੱਥੋਂ ਆਇਆ? ਕਹਿੰਦਾ ਜੀ ਪਹਿਲਾਂ ਦੁਆਪਰ ਸੀ, ਤ੍ਰੇਤਾ ਸੀ, ਸਤਯੁੱਗ ਸੀ, ਹੁਣ ਕਲਯੁੱਗ ਆ ਗਿਆ। ਗੁਰੂ ਸਾਹਿਬ ਜੀ ਕਹਿੰਦੇ ਅੱਛਾ ਇੱਥੇ ਖਲੋਈ ਹੈ ਇੱਕ ਮਿੰਟ, ਮੈਂ ਸਵਾਲ ਕਰ ਸਕਦਾ? ਕਹਿੰਦੇ ਕਰੋ ਜੀ। ਕਹਿੰਦੇ ਜਦੋਂ ਦੁਆਪਰ ਸੀ ਸੂਰਜ ਹੈਗਾ ਸੀ? ਕਹਿੰਦੇ ਹਾਂਜੀ। ਤ੍ਰੇਤੇ ਵੇਲੇ? ਕਹਿੰਦੇ ਹੈਗਾ ਸੀ। ਸਤਯੁੱਗ ਵੇਲੇ? ਕਹਿੰਦੇ ਹੈਗਾ ਸੀ। ਤਾਰੇ ਚੰਦਰਮਾ ਧਰਤੀ ਸਭ ਕੁਝ ਹੈ ਸੀ? ਕਹਿੰਦੇ ਹੈ। ਸੋਈ ਚੰਦ ਚੜ੍ਹੇ ਸੇ ਤਾਰੇ, ਸੋਈ ਦੁਨੀਆ ਤਪਤ ਰਹੇ। ਉੱਦਾਂ ਹੀ ਸੂਰਜ ਤਪਦਾ, ਉੱਦਾਂ ਹੀ ਹਵਾ ਹੈ, ਉੱਦਾਂ ਹੀ ਅੱਗ ਹੈ, ਉੱਦਾਂ ਹੀ ਪਾਣੀ ਹੈ। ਸੋਈ ਚੰਦ ਚੜ੍ਹੇ ਸੇ ਤਾਰੇ, ਸੋਈ ਦੁਨੀਆ ਤਪਤ ਰਹੇ। ਸਾ ਧਰਤੀ ਸੋ ਪੌਣ ਝੁਲਾਰੇ, ਜੁਗ ਜੀ ਖੇਲੇ ਥਾਮ ਕੈਸੇ। ਮਹਾਰਾਜ ਕਹਿੰਦੇ ਤੂੰ ਕਹਿੰਦਾ ਕਲਯੁੱਗ ਆ ਗਿਆ, ਮੈਨੂੰ ਇਹ ਦੱਸ ਬਾਕੀ ਯੁੱਗਾਂ 'ਚ ਹਵਾ ਪਾਣੀ ਸੂਰਜ ਸਭ ਕੁਝ ਹੈਗਾ ਸੀ? ਕਹਿੰਦੇ ਹੈਗਾ ਸੀ। ਕਹਿੰਦੇ ਸਤਯੁੱਗ ਵਿੱਚ? ਕਹਿੰਦੇ ਉੱਥੇ ਵੀ ਹੈਗਾ। ਮਹਾਰਾਜ ਕਹਿੰਦੇ ਫਿਰ ਬਦਲਿਆ ਕੀ? ਕਹਿੰਦੇ ਕੀ ਬਦਲਿਆ? ਅਤੇ ਪੰਡਿਤ ਹੱਥ ਜੋੜ ਕੇ ਬਹਿ ਗਿਆ, ਕਹਿੰਦਾ ਬਾਬਾ ਜੀ ਮੈਨੂੰ ਤਾਂ ਪਤਾ ਨਹੀਂ, ਤੁਸੀਂ ਦੱਸ ਦਿਓ। ਕਹਿੰਦੇ ਬੰਦੇ ਦਾ ਸੁਭਾਅ ਬਦਲ ਗਿਆ, ਬੰਦੇ ਦਾ ਕਿਰਦਾਰ ਬਦਲ ਗਿਆ। ਸਾਡੇ ਕੀ ਜਾਣਗੇ? ਪੋਤਨਾ ਆਖੇ ਲੱਗੇ ਕਲਯੁੱਗ ਭਾਈ, ਨੌਂ ਨਾ ਆਖੇ ਲੱਗੇ, ਉੱਚੀ ਬੋਲੋ ਕਲਯੁੱਗ ਭਾਈ। ਦੁਨੀਆ 'ਤੇ ਅਪੱਧਰ ਹੋਵੇ ਕੀ ਕਹਿੰਦੇ ਜੀ? ਅੱਛਾ, ਜੇ ਗਵਾਂਢੀਆਂ ਦਾ ਪੁੱਤ ਮਾਂ ਬਾਪ 'ਤੇ ਜਾਨ ਦਿੰਦਾ ਉਹ ਕਿਹੜੇ ਯੁੱਗ 'ਚ ਰਹਿ ਰਹੇ ਭਲਾ?
ਕਲਯੁਗ ਤੁਹਾਡੇ ਘਰ ਹੀ ਪੈਰਾਸੂਟ ਰਾਹੀਂ ਉਤਰਿਆ ਸਾਡੇ ਘਰ ਕਲਯੁਗ। ਉਹ ਬੋਲੋ ਭਾਈ, ਇਹੋ ਜਿਹੇ ਬੱਚੇ ਵੀ ਹੈਗੇ ਜਿਹੜੇ ਰਾਤ ਨੂੰ ਸੌਣ ਤੋਂ ਪਹਿਲਾਂ ਮਾਂ ਦੇ ਬੈੱਡ 'ਤੇ ਬਹਿ ਕੇ ਦੋ ਗੱਲਾਂ ਕਰਕੇ ਸੁਣਦੇ ਆ। ਉਹ ਕਿਹੜੇ ਯੁੱਗ 'ਚ ਜਿਹੜੇ ਬਾਪੂ ਨਾਲ ਇੱਦਾਂ ਬੈਠ ਕੇ ਇੱਦਾਂ ਇਹ ਮੋਢੇ 'ਤੇ ਹੱਥ ਰੱਖ ਕੇ ਪੁੱਛਦੇ, ਹੋਰ ਭਾਈ ਆ ਕੀ ਹਾਲ ਆ, ਠੀਕ ਹੈ, ਸਿਹਤ ਠੀਕ ਹੈ, ਬਾਪੂ ਦਾ ਥਕੇਵਾਂ ਲੈ ਗਿਆ। ਉਹ ਵੀ ਹੈਗੇ ਜਿਹੜੇ ਦੋ ਦੋ ਮਹੀਨੇ ਪਿਓ ਨੂੰ ਕਮਾਉਂਦੇ ਵੀ ਨਹੀਂ। ਇਹ ਕਲਯੁੱਗ ਸਤਯੁੱਗ ਦੁਆਪਰ ਤ੍ਰੇਤਾ, ਤੇਰੀ ਮਰਜ਼ੀ ਹੈ, ਤੂੰ ਆਪਣੀ ਜ਼ਿੰਦਗੀ 'ਚ ਲਿਆ ਸਕਦਾ ਹੈ। ਨਾਨਕ ਮੇਰ ਸਰੀਰ ਕਾ ਇੱਕ ਰੱਥ ਇੱਕ ਰਥਵਾ, ਜੁਗ ਜੁਗ ਫੇਰ ਵਟਾਈਏ ਗਿਆਨੀ ਬੁੱਝੇ ਤਾਂ। ਜ਼ਿੰਦਗੀ ਸੁਣਿਓ, ਧਿਆਨ ਨਾਲ ਹੋਣਾ ਇਸ ਗੱਲ ਨੂੰ। ਤੁਹਾਡੇ ਜੋ ਕਈ ਵੀਰ ਡਰਾਈਵਰ ਹੋਣੇ ਆ, ਗੱਡੀਆਂ ਚਲਾਉਣ ਵਾਲੇ, ਜਿਹਨਾਂ ਨੂੰ ਪਤਾ, ਵੈਸੇ ਤਾਂ ਆਪਾਂ ਸਾਰੇ ਜਿਹੜੇ ਕਾਰਾਂ ਚਲਾਉਣੇ ਸਾਰੇ ਹੀ ਡਰਾਈਵਰ ਹਾਂ। ਬਾਣੀ ਦਾ ਵਾਕ ਹੈ, ਗੁਰਦੇਵ ਜੀ ਕਹਿੰਦੇ ਤੇਰੀ ਜ਼ਿੰਦਗੀ ਗੱਡੀ ਹੈ ਅਤੇ ਸੁਭਾਅ ਡਰਾਈਵਰ ਹੈ। ਇੱਕ ਰੱਥ ਹੈ ਇੱਕ ਰਥਵਾ, ਜ਼ਿੰਦਗੀ ਗੱਡੀ ਹੈ ਅਤੇ ਸੁਭਾਅ, ਬੋਲੋ ਪਿਆਰਿਓ, ਇਹ ਡਰਾਈਵਰ ਹੈ। ਅਤੇ ਆਪਾਂ ਗੁਰਦੁਆਰੇ ਕੀ ਲੈਣ ਆਉਂਦੇ ਭਲਾ? ਡਰਾਈਵਰ ਬਦਲ ਲਾਉਂਦੇ ਆ ਵੀ ਇਸ ਡਰਾਈਵਰ ਨੇ ਗੱਡੀ ਚਿੱਬੀ ਕਰ ਦਿੱਤੀ। ਕਿਹੜੇ ਨੇ? ਸੁਭਾਅ ਨੇ। ਮੈਂ ਡਰਾਈਵਰ ਵਧੀਆ ਲੈਣ ਆਇਆ, ਡਰਾਈਵਰ ਕ੍ਰੋਧ ਤੋਂ ਰਹਿਤ ਲੈਣ ਆਇਆ, ਅਤੇ ਕਈ ਸਹੁੰ ਖਾ ਲੈਂਦੇ ਆ। ਗੱਡੀ ਭਾਵੇਂ ਟੁੱਟ ਜੇ, ਡਰਾਈਵਰ ਇਹੋ ਹੀ ਰੱਖਣਾ। ਉੱਚੀ ਬੋਲੋ ਜੀ, ਮਤਲਬ ਡਰਾਈਵਰ ਕੌਣ ਹੈ? ਸੁਭਾਅ, ਇਹ ਨਹੀਂ ਬਦਲਣਾ। ਗੱਡੀ ਭਾਵੇਂ ਚਿੱਬੀ ਹੋ ਜਾਏ, ਤੁਸੀਂ ਦੁਨਿਆਵੀ ਤੌਰ 'ਤੇ ਤੁਹਾਡਾ ਡਰਾਈਵਰ ਤੁਹਾਡੀ ਗੱਡੀ ਦਾ ਨੁਕਸਾਨ ਕਰੇ, ਤੁਸੀਂ ਉਹਨੂੰ ਖਰੀਆਂ ਖੋਟੀਆਂ ਸੁਣਾਉਂਦੇ ਜੇ ਇਸ ਡਰਾਈਵਰ ਨੇ ਤਾਂ ਜੱਖਣਾ ਪੜ ਦਿੱਤੀ ਗੱਡੀ ਦੀ, ਇਹਦਾ ਤਾਂ ਨਾਮ ਨਹੀਂ ਲਿਆ ਕਿਸੇ ਕੋਲ। ਬੋਲੋ ਪਿਆਰੇ, ਹੋ ਟਰਾਂਸਪੋਰਟਰ ਕੋਈ ਵੀਰ ਬੈਠਾ ਹੈ, ਜੇ ਕੋਈ ਡਰਾਈਵਰ ਸਾਡੀ ਗੱਡੀ ਦਾ ਨੁਕਸਾਨ ਕਰੇ, ਉਹਨੂੰ ਸੁਣਾਉਂਦੇ ਆ ਨਾ ਖਰੀਆਂ ਖੋਟੀਆਂ ਵੀ ਤੂੰ ਉੱਥੇ ਡਾਕੇ ਬਿਨਾਂ ਦੱਸੀਆਂ ਇਨਫੋਰਮੇਸ਼ਨ ਦਿੱਤੀਆਂ ਚਲਾ ਗਿਆ ਤੂੰ। ਅਤੇ ਆਹ ਸੁਭਾਅ ਗੱਡੀ ਦਾ ਡਰਾਈਵਰ ਹੈ, ਇਹ ਜਦੋਂ ਬਦਲਦਾ ਨਾਲ ਹੀ ਜ਼ਿੰਦਗੀ ਬਦਲ ਜਾਂਦੀ ਹੈ। ਇੱਕ ਰੱਥ ਹੈ, ਹੁਣ ਇਹ ਉਹ ਬਾਣੀ ਹੈ ਜਿਹੜੀ ਸਵੇਰੇ ਸਿਰ ਪੜ੍ਹੀ ਜਾਂਦੀ ਹੈ, ਅਤੇ ਸਿੱਖ ਦੇ ਕੋਲ ਟਾਈਮ ਹੈ ਨਹੀਂ ਇਹ ਗੱਲਾਂ ਸੁਣਨ ਦਾ, ਸੁਣਨ ਦਾ ਟਾਈਮ ਹੀ ਹੈ ਜੀ, ਵਕਤ ਹੀ ਹੈ ਜੀ। ਗਾਣੇ ਸੁਣਦਾ ਚਸਕੇ ਲਾ ਲਾ ਕੇ, ਆਹਾ, ਉੱਥੇ ਨੱਚਦਾ ਵੀ ਆ, ਟੱਪਦਾ ਵੀ ਆ, ਸਭ ਕੁਝ ਆ, ਨਾ ਨੀਂਦ ਆਉਂਦੀ ਹੈ ਨਾ ਥੱਕਦਾ ਹੀ ਹੈ। ਪਾਤਸ਼ਾਹ ਕਹਿੰਦੇ ਨੇ ਨਾਰਦ ਨਾਚੇ ਕਲ ਕਾ ਭਾਉ, ਨਾਰਦ ਨੱਚ ਰਿਹਾ ਮਨ ਸੱਚ ਤੋਂ ਸਖਣਾ, ਨਾਰਦ ਮੁਨੀ ਹੈ ਇਹ ਨੱਚ ਰਿਹਾ। ਕਲ ਕਾ ਭਾਉ ਜਤੀ ਸਤੀ, ਜਤ ਅਤੇ ਸਤ ਨੇ ਪੈਰ ਕਿੱਥੇ ਰੱਖਣੇ? ਜਗ੍ਹਾ ਹੋਊਗੀ ਤਾਂ ਰੱਖੂ। ਬੰਦੇ ਦੀ ਜ਼ਿੰਦਗੀ 'ਚ ਨਾ ਜਤ ਰਿਹਾ ਅਤੇ ਨਾ ਸਤ ਰਿਹਾ, ਰਿਹਾ ਗਵਾਚ ਗਿਆ। ਜਤੀ ਸਤੀ ਕਹਿ ਰੱਖੇ ਪਾਉ, ਗੁਰੂ ਧਾਰਨ ਕਰਨਾ ਸੀ ਕੋ ਅਕਲ ਦੇਵੇ, ਗੁਰੂ ਵੀ ਤਾਂ ਧਾਰਨ ਕਰਦਾ, ਉੱਥੋਂ ਖਾਣ ਲਈ ਕੀ ਮਿਲੂ। ਗੁਰੂ ਪਾਸੋਂ ਫਿਰ ਚੇਲਾ ਖਾਏ, ਇੱਕ ਉਹ ਸਿੱਖ ਸੀ ਜਿਹੜਾ ਕਹਿੰਦਾ ਗੁਰੂ ਤੇਰੇ ਨਾਲ ਪਿਆਰ ਚਾਹੀਦਾ, ਤੇਰੇ ਰਸਤੇ 'ਤੇ ਤੁਰਦਿਆਂ ਪੁੱਤਰ ਵੀ ਜੇ ਰਕਾਵਟ ਰਸਤੇ ਚਾਹੀਦਾ, ਟੋਟੇ ਕਰਵਾ ਕੇ ਗਲਾਂ 'ਚ ਹਾਰ ਪਵਾ ਲਾਂਗਾ। ਅਤੇ ਅੱਜ ਕਹਿੰਦਾ ਤੇਰੇ ਰਸਤੇ 'ਤੇ ਤੁਰਦਿਆਂ ਮੁਸ਼ਕਲਾਂ ਆਉਂਦੀਆਂ ਮੈਨੂੰ ਥੋੜ੍ਹੀਆਂ ਥੋੜ੍ਹੀਆਂ। ਉੱਚੀ ਬੋਲੋ ਪਿਆਰਿਓ, ਫਰਕ ਹੈ। ਭਾਈ ਸ਼ੁਬੇਗ ਸਿੰਘ ਦਾ ਸਾਹਿਬਜ਼ਾਦਾ ਭਾਈ ਸ਼ਬਾਜ ਸਿੰਘ ਇੱਕ ਮੌਲਵੀ ਕੋ ਪੜ੍ਹਨ ਜਾਂਦਾ, ਉਹਨੂੰ ਕਹਿੰਦਾ, ਕਿਉਂਕਿ ਉਦੋਂ ਉਹਨਾਂ ਸਮਿਆਂ ਤੱਕ ਇੱਕ ਵੀ ਸਿੱਖਾਂ ਦਾ ਬੱਚਾ ਸਿੱਖੀ ਤੋਂ ਬਾਗੀ ਨਹੀਂ ਸੀ। ਉਹ ਕਹਿੰਦਾ, ਜ਼ਕਰੀਆ ਖਾਨ ਕਹਿੰਦਾ, ਸ਼ੁਬੇਗ ਸਿੰਘ ਤੂੰ ਸਰਕਾਰੀ ਠੇਕੇਦਾਰ ਹੈ, ਤੇਰਾ ਬੱਚਾ ਮੌਲਵੀ ਕੋ ਪੜ੍ਹਦਾ, ਉੱਧਰ ਮੌਲਵੀ ਨੂੰ ਕਿਹਾ ਗਿਆ ਤੂੰ ਇਹਨੂੰ ਦੇਖ ਸੁੱਟ ਇੱਧਰ, ਇਸਲਾਮ 'ਚ ਲਾਇਆ ਮੂੰਹ ਮੰਗਿਆ ਇਨਾਮ ਮਿਲੇਗਾ। ਮੌਲਵੀ ਤਾਲੀਮ ਦਿੰਦਾ, ਗਿਆਨ ਦਿੰਦਾ, ਅੱਖਰੀ ਬੋਧ ਦਿੰਦਾ, ਨਾਲ ਇਹ ਗੱਲ ਕਹਿੰਦਾ ਮੇਰਾ ਦਿਲ ਕਰਦਾ ਤੇਰੇ ਨਾਲ ਮੇਰੀ ਰਿਸ਼ਤੇਦਾਰੀ ਬਣ ਗਿਆ, ਮੈਂ ਆਪਣੀ ਧੀ ਦਾ ਤੇਰੇ ਨਾਲ ਨਿਕਾਹ ਕਰਨਾ ਚਾਹੁੰਦਾ। ਭਾਈ ਸ਼ੁਬੇਗ ਸਿੰਘ ਦਾ ਸਾਹਿਬਜ਼ਾਦਾ ਭਾਈ ਸ਼ਬਾਜ ਸਿੰਘ, ਉਹਦੇ ਨਾਲ ਉਹਦਾ ਪਿਤਾ ਨਹੀਂ ਉੱਥੇ ਬੈਠਾ, ਪਰ ਸਿੱਖ ਦੇ ਬੱਚੇ ਦੀ ਸੁਰਤ ਏਡੀ ਐਡਵਾਂਸ ਹੈ, ਉਹ ਕਹਿੰਦਾ ਨਹੀਂ ਸਾਡੇ ਘਰ ਆਨੰਦ ਕਾਰਜ ਹੁੰਦਾ, ਅਸੀਂ ਗੁਰੂ ਦੇ ਬੱਚੇ ਹਾਂ। ਲਾਲਚ ਵੀ ਦਿੱਤੇ ਗਏ, ਡਰਾਵੇ ਵੀ ਦਿੱਤੇ ਗਏ, ਦੋਵਾਂ ਪਿਓ ਪੁੱਤਰਾਂ ਨੂੰ ਚਰਖੜੀ 'ਤੇ ਚਾੜ ਦਿੱਤਾ ਗਿਆ। ਅਤੇ ਜੇ ਅਜੋਕੇ ਸਮੇਂ 'ਚ ਇੱਦਾਂ ਕੋ ਆਵੇ
ਫੈਕਟਰੀ ਦਾਜ ਦੇਣਗੇ, ਕਾਰੋਬਾਰ ਦਾਜ ਚਾਹੂ ਕਾਫੀ, ਪਰ ਸਿੱਖੀ ਛੱਡਣੀ ਪੈਣੀ। ਕਿੰਨੀਆਂ ਮਾਵਾਂ ਨੇ ਜੀ, ਕਿੰਨੇ ਬਾਪ ਜਿਹੜੇ ਕਹਿਣ ਪੁੱਤਰ ਨਾ ਸਿੱਖੀ ਨਾ ਛੱਡੀ, ਸਭ ਕੁਝ ਸਮਾਂ ਪਾ ਕੇ ਆ ਜੂ ਤੇਰੇ ਕੋਲ। ਹੋ ਸਕਦਾ ਕਈਆਂ ਕਹਿਣਾ ਤੂੰ ਦਵਤ ਦਾ ਪੁੱਤ ਵਿਆਹ ਕਰਾ, ਤੇਰੇ ਬਾਪ ਦੇ ਲੜ ਲਾ ਕੇ ਮੈਨੂੰ ਕੀ ਮਿਲਿਆ। ਦਵਤ ਦਵਤ ਲਾਲਚ, ਨਕਲੀ ਵਿਆਹ ਕਰਾ ਕੇ ਵੀ ਕਈ ਵਿਦੇਸ਼ਾਂ ਵਿੱਚ ਆਉਂਦੇ ਨੇ, ਤੁਹਾਨੂੰ ਪਤਾ ਹੀ ਹੈ। ਗੁਰੂ ਗ੍ਰੰਥ ਸਾਹਿਬ ਦੇ ਬੰਨੇ ਲਾਵਾਂ ਵੀ ਲਈਆਂ ਜਾਂਦੀਆਂ ਨੇ, ਇਹੋ ਵਜ੍ਹਾ। ਕੁਝ ਨਕਲੀ ਬੰਦਿਆਂ ਕਰਕੇ ਸੱਚਿਆਂ ਨੂੰ ਵੀ ਅਗਲੇ ਉਸੇ ਨਿਗਾਹ ਨਾਲ ਵੇਖਦੇ, ਗਲਤ ਸਾਰੇ ਨਹੀਂ ਹੁੰਦੇ। ਚੰਗਾ ਕੰਮ ਵੀ ਕੁਝ ਮੁੱਠੀ ਪਰ ਕਰਦੇ, ਸਾਰੀ ਕੌਮ ਦਾ ਸਿਰ ਉੱਚਾ ਹੁੰਦਾ, ਅਤੇ ਮਾੜਾ ਕੰਮ ਵੀ ਕੁਝ ਕਰਦੇ ਪਰ ਸਾਰੇ ਨੂੰ ਅਗਲੇ ਉਸੇ ਨਜ਼ਰ ਨਾਲ ਵੇਖਦੇ ਜੀ। ਪਰ ਹੋ ਰਿਹਾ ਕਿ ਨਹੀਂ ਹੋ ਰਿਹਾ ਬੋਲ ਕੇ ਦੱਸਿਓ ਜੀ, ਹੋ ਰਿਹਾ। ਇੱਦਾਂ ਮਾਣ ਨਾ, ਫਿਰ ਮਾਫ਼ ਕਰਨਾ, ਗੁੱਸਾ ਨਾ ਮੰਨਿਓ, ਪਹਿਲਾਂ ਮਾਫ਼ੀ ਮੰਗ ਲਵਾਂ। ਪਰ ਇਹੋ ਜਿਹੇ ਲੋਕ ਜਦੋਂ ਪੱਕੇ ਹੋ ਜਾਂਦੇ ਨੇ, ਫਿਰ ਸਿੱਖੀ ਦਾ ਬੁਖਾਰ ਵੀ ਬੜਾ ਚੜ੍ਹਦਾ। ਐਂ ਕਹਿਣਗੇ ਜਿਵੇਂ ਸਿੱਖੀ ਦੇ ਲੰਬਰਦਾਰ ਹੀ ਅਸੀਂ ਹਾਂ, ਸਾਰੀ ਸਿੱਖੀ ਸਾਡੇ ਮੋਢਿਆਂ 'ਤੇ ਚੱਕੀ ਹੋਈ ਹੈ। ਪਤਾ ਬੱਚਿਆਂ ਨੂੰ ਵੀ ਹੁੰਦਾ, ਪਰਿਵਾਰ ਨੂੰ ਵੀ ਪਤਾ ਹੁੰਦਾ ਵੀ ਕਿੰਨਾ ਕੁ ਸਿੱਖੀ ਨਾਲ ਇਹਨਾਂ ਦਾ ਪਿਆਰ ਹੈ। ਗੁਰਦੇਵ ਪਿਤਾ ਮਹਾਰਾਜ ਕਹਿੰਦੇ, ਬੰਦਿਆ ਜੇ ਸੱਚੀ ਸਨੇਹ ਕਰਦਾ ਹੈ ਤਾਂ ਇੰਜ ਕਰ, ਗੁਰੂ ਕੋਲ ਰੋਟੀ ਕਰਕੇ ਨਾ ਆਈ। ਇਸ ਤਰ੍ਹਾਂ ਖੰਨੀ ਖੰਨੀ ਰੋਟੀ 'ਤੇ ਗੁਜ਼ਾਰਾ ਕੀਤਾ ਸਿੱਖ ਨੇ, ਬੱਚਿਆਂ ਦੇ ਟੁਕੜੇ ਕਰਵਾ ਕੇ। ਬੱਚੇ ਦਾ 4 ਸਾਲ 7 ਮਹੀਨੇ ਦਾ ਸਾਹਿਬਜ਼ਾਦਾ ਹੈ ਬਾਬਾ ਬੰਦਾ ਸਿੰਘ ਬਹਾਦਰ ਦਾ, ਉਹਦਾ ਦਿਲ ਕੱਢ ਕੇ ਬਾਪ ਦੇ ਮੂੰਹ 'ਚ ਤੁੰਨਿਆ ਗਿਆ। ਸਿੱਖ ਅਡੋਲ ਬੈਠੇ, ਜਮੂਰਾਂ ਨਾਲ ਨਹੁੰ ਖਿੱਚੇ ਗਏ, ਮਾਸ ਨੋਚਿਆ ਗਿਆ, ਪਰ ਸਿੱਖ ਅਡੋਲ ਬੈਠਾ। ਅੱਜ ਮਾੜਾ ਜਿਹਾ ਘਾਟਾ ਪੈਂਦਾ, ਚੱਲ ਫਲਾਣੇ ਬਾਬੇ ਕੋਲ, ਫਲਾਣੇ ਥਾਂ 'ਤੇ ਮੱਥਾ ਟੇਕ, ਉੱਧਰ ਨੂੰ ਮੂੰਹ ਕਰ, ਇੱਧਰ ਨੂੰ ਮੂੰਹ ਕਰ, ਕੋਈ ਥਾਂ ਛੱਡਦਾ ਹੀ। ਸਤਿਗੁਰ ਸਾਹਿਬ ਛੱਡ ਕੇ ਮਨ ਮੁੱਖ ਹੋਏ ਬੰਦੇ ਦਾ ਬੰਦਾ, ਸਤਿਗੁਰੂ ਛੱਡ ਦਿੱਤਾ ਅਤੇ ਮਨ ਦੇ ਪਿੱਛੇ ਤੁਰ ਕੇ ਬੰਦਿਆਂ ਦਾ ਬੰਦਾ ਬਣ ਗਿਆ, ਬੰਦਿਆਂ ਦਾ ਬੰਦਾ ਬਣ ਗਿਆ। ਗੁਰੂ ਪਾਸੋਂ ਫਿਰ ਚੇਲਾ ਖਾਏ, ਗੁਰੂ ਧਾਰਨ ਕੀਤਾ ਖਾਣ ਲਈ, ਇੱਥੋਂ ਆਹ ਮਿਲਦਾ, ਇੱਥੋਂ ਆਹ ਮਿਲਦਾ, ਇੱਥੋਂ ਆਹ ਮਿਲਦਾ। ਇਸ ਕਰਕੇ ਗੁਰੂ ਨੇ, ਗੁਰੂ ਤਾਂ ਅੰਦਰ ਪੱਕਾ ਕਰਦਾ, ਗੁਰੂ ਤਾਂ ਅੰਦਰ ਇਹੋ ਜਿਹਾ ਜੀਵਨ ਦਿੰਦਾ ਵੀ ਸਭ ਕੁਝ ਲੁਟਾਉਣ ਤੋਂ ਬਾਅਦ ਵੀ ਸਿੱਖ ਚੜ੍ਹਦੀ ਕਲਾ 'ਚ। ਗੁਰੂ ਪਾਸੋਂ ਫਿਰ ਚੇਲਾ ਖਾਏ ਤਾਮ, ਤੱਤੇ ਨੂੰ ਕਹਿੰਦਾ ਮੰਮਾ ਤਾਮ, ਤਾਮ ਦਾ ਅਰਥ ਕੀ ਹੈ, ਤਮਾ ਰੋਜੀ, ਤਾਮ ਪ੍ਰੀਤ ਵਸੈ ਘਰ ਆਏ, ਸਿਰਫ ਤਮਾ ਕਰਕੇ ਰੋਜੀ ਕਰਕੇ ਵੀ ਆਹ ਮਿਲੂਗਾ। ਆਣ ਕੇ ਕਹਿੰਦਾ ਗੁਰੂ ਮੇਰਾ ਤੇਰੇ ਨਾਲ ਬੜਾ ਪਿਆਰ ਹੈ। ਗੁਰੂ ਕਹਿੰਦਾ ਅੱਛਾ ਕਿੰਨੀ ਕੁ ਦੇਰ, ਕਹਿੰਦਾ ਜਿੰਨੀ ਦੇਰ ਤੱਕ ਮੈਨੂੰ ਤੇਰੇ ਕੋਲੋਂ ਉੱਚੀ ਬੋਲੋ ਮਿਲੇਗਾ। ਤਾਮ ਪ੍ਰੀਤ, ਆ ਸੁਖਣਾ ਵਾਰ ਸਰਾਬ ਸਿੱਖੀ ਦੇ ਸ਼ਬਦ ਨੇ, ਇੱਥੇ ਸਿਰਫ ਅਰਦਾਸ, ਨਾਨਕ ਹੁਕਮ ਨਾ ਚੱਲੇ ਨਾਲ ਖਸਮ ਚੱਲੇ, ਅਰਦਾਸ। ਤਾਮ ਪ੍ਰੀਤ ਵਸੈ ਘਰ ਆਏ, ਹੁਣ ਸੁਣਿਓ ਮਹਾਰਾਜ ਅੱਗੇ ਕੀ ਕਹਿੰਦੇ ਨੇ, ਇੱਦਾਂ ਦਾ ਜੀਵਨ ਜੇ 100 ਸਾਲ ਵੀ ਬੰਦੇ ਨੂੰ ਭੋਗਣ ਲਈ ਮਿਲ ਜਾਏ, ਲਾਲਚ ਵਾਲਾ, ਜੇ 100 ਵਰਿਆਂ ਜੀਵਨ ਖਾਣਾ, ਇੱਦਾਂ ਦਾ ਜੀਵਨ 100 ਸਾਲ ਵੀ ਬੰਦੇ ਨੂੰ ਭੋਗਣ ਲਈ ਮਿਲ ਜਾਏ, ਪਰ ਪ੍ਰਵਾਨ ਪਤਾ ਕਿਹੜਾ, ਖਸਮ ਪਛਾਣੈ। ਇਹਨਾਂ 100 ਸਾਲਾਂ 'ਚ ਜਿਸ ਦਿਨ ਤੈਨੂੰ ਖਸਮ ਦੀ ਪਛਾਣ ਹੋ ਗਈ, ਉਹ ਹੀ ਦਿਨ ਲਿਖੇ ਆ, ਬਾਕੀ ਸਮਝ ਲਈ ਇੱਦਾਂ ਜਿੱਦਾਂ ਸਵਾਦ ਹੀ ਢੇਰੀ ਹੈ। ਖਸਮ ਪਛਾਣੈ ਸੋ ਦਿਨ ਪ੍ਰਵਾਨ, ਉਹ ਹੀ ਦਿਨ ਪ੍ਰਵਾਨ ਹੈ 100 ਸਾਲ 'ਚ ਜਿੱਦਣ ਤੂੰ ਖਸਮ ਦੀ ਪਹਿਚਾਣ ਕਰ ਲਈ। ਅਤੇ ਖਸਮ ਕਿਹੜਾ ਸੀ ਭਲਾ ਜੀ, ਇੱਧਰ ਧਿਆਨ ਦਿਓ, ਕਿਹੜਾ ਜੀ, ਸੱਚ ਸਭਨਾ ਕਾ ਖਸਮ ਹੈ, ਖਸਮ ਪਛਾਣੈ ਸੋ ਦਿਨ ਪ੍ਰਵਾਨ। ਅੱਗੇ ਚਲੋ, ਹੁਣ ਜਦੋਂ ਦੁਨੀਆ ਨਹੀਂ ਹੋ ਜਾਏ ਨਾ, ਫਿਰ ਦਰਸ਼ਨ ਦੇਖਿਆ ਦਇਆ ਨਾ ਹੋਏ, ਭਰਾ ਭਰਾ ਨੂੰ ਵੇਖ ਕੇ ਦਇਆ ਦੀ ਵਰਤੋਂ ਥੋੜ੍ਹਾ ਕਰਦਾ, ਕੋਈ ਵੱਡਾ ਅਫਸਰ ਪਬਲਿਕ ਨੂੰ ਵੇਖ ਕੇ ਦਇਆ ਥੋੜ੍ਹਾ ਵਰਤ ਰਿਹਾ ਵੀ ਮੈਂ ਉੱਚੇ ਅਹੁਦੇ 'ਤੇ ਬੈਠਾ ਵਾਂ, ਇਹਨਾਂ ਕਰਕੇ ਮੈਂ ਅਫਸਰ ਵਾਂ,
ਉਹ ਰਿਸ਼ਤੇਦਾਰੀ ਵਿੱਚ ਇੱਕ ਦੂਜੇ ਨੂੰ ਦਇਆ ਦੀ ਵਰਤੋਂ ਥੋੜ੍ਹਾ ਕਰ ਰਿਹਾ, ਦਰਸ਼ਨ ਦੇਖੇ ਦਇਆ ਨਾ ਹੋਏ, ਲੈ ਦਿੱਤੇ ਬਿਨ ਬੋਲੋ ਪਿਆਰਿਓ ਰਹੇ ਨਾ ਕੋਈ, ਦਰਸ਼ਨ ਦੇਖੇ ਦਇਆ ਨਾ ਹੋਏ, ਲੈ ਦਿੱਤੇ ਬਿਨਾ ਰਹੇ ਨਾ ਕੋਏ। ਜਦੋਂ ਬੰਦੇ ਦਾ ਮਨ ਅੰਨਾ ਹੋ ਗਿਆ, ਸੁਰਤ ਵਿੱਚੋਂ ਸੱਚ ਖੰਭ ਲਾ ਕੇ ਉੱਡ ਗਿਆ, ਉਦੋਂ ਦਇਆ ਦੀ ਵਰਤੋਂ। ਹੁਣ ਲੜਕੀ ਦਾ ਬਾਪ ਅਤੇ ਲੜਕੇ ਦਾ ਬਾਪ ਸਾਹਮਣੇ ਬੈਠੇ ਨੇ, ਦਇਆ ਵਰਤ ਰਿਹਾ। ਇੱਕ ਵਾਰ ਵੇਖ ਅੱਖਾਂ ਚ ਅਥਰੂ ਨੇ ਉਹਦੇ ਜਿਹਨੇ ਧੀ ਪਾਲ ਕੇ ਜਵਾਨ ਕਰਕੇ ਦਿੱਤੀ, ਪਰ ਤੂੰ ਉਹਨੂੰ ਸੁਣਾ ਰਿਹਾ। ਕਈ ਸੌਦਾ ਕਰਦੇ ਕੈਸ਼ ਕਿੰਨਾ ਦਿਓਗੇ, ਵੈਸੇ ਹੁਣ ਥੋੜ੍ਹਾ ਜਿਹਾ ਫਰਕ ਪੈ ਗਿਆ, ਹੁਣ ਲੜਕੀਆਂ ਦਾਜ ਲੈਣ ਲੱਗ ਪਈਆਂ, ਕਿੱਦਾਂ ਭਲਾ ਬੋਲ ਕੇ ਦੱਸਿਓ, ਪਤਾ ਤੁਹਾਨੂੰ ਅਖਬਾਰਾਂ 'ਚ ਆਉਂਦਾ ਆਈਲੈਟਸ ਵਾਲੀ ਲੜਕੀ ਚਾਹੀਦੀ ਹੈ, ਪਤਾ ਲੱਗ ਗਿਆ ਨਾ ਹੁਣ ਥੋੜ੍ਹਾ ਜਿਹਾ, ਹੁਣ ਉਲਟਾ ਹੋ ਗਿਆ ਕੰਮ। ਉਹ ਵੀ ਧੀਆਂ ਨੇ ਪੜ੍ਹਾਈ ਕਰਕੇ ਆਪਣੀ ਕੀਮਤ ਪਵਾ ਲਈ, ਪੜ੍ਹੀਆਂ ਲਿਖੀਆਂ ਨੇ, ਹੁਣ ਮਗਰ ਚੱਕੀ ਫਿਰਦੇ, ਕੋਈ 20 ਲੱਖ, ਕੋਈ 30 ਲੱਖ, ਕੋਈ 50 ਲੱਖ, ਕੋਈ 10 ਲੱਖ, ਕੋਈ 15 ਲੱਖ, ਫਰਕ ਪੈ ਗਿਆ ਥੋੜ੍ਹਾ ਜਿਹਾ। ਅਤੇ ਜੇ ਇਹੋ ਹੀ ਉੱਥੇ ਹੋਵੇ ਤਾਂ ਫਿਰ ਬੋਲੋ ਪਿਆਰਿਓ ਉਲਟਾ ਹੋ ਜਾਏਗਾ ਕੰਮ। ਹੁਣ ਕਈਆਂ ਕਹਿਣਾ ਅੱਛਾ ਗੁਰਦੁਆਰਿਆਂ ਥੋੜ੍ਹਾ ਇਹੋ ਜਿਹੀਆਂ ਗੱਲਾਂ ਹੋਣੀਆਂ ਚਾਹੀਦੀਆਂ, ਬੋਲੋ ਕਿੱਥੇ ਹੋਣੀਆਂ ਚਾਹੀਦੀਆਂ ਜੀ, ਮੰਦਰ 'ਚ ਮਸਜਿਦ 'ਚ ਕਰੀਏ ਜਾ ਕੇ, ਉਹ ਸਿੱਖੋ ਇੱਥੇ ਹੀ ਹੋਣੀਆਂ ਜੇ ਇੱਥੇ ਕੀਤੀਆਂ ਹੁੰਦੀਆਂ, ਅਤੇ ਧੀਆਂ ਅੱਗ ਲਾ ਕੇ ਨਾ ਸੜਦੀਆਂ, ਧੀਆਂ ਦੇ ਪਰਿਵਾਰਾਂ ਨੂੰ ਫਾਹ ਲੈ ਕੇ ਨਾ ਮਰਨਾ ਪੈਂਦਾ, ਲੜਕੇ ਦੇ ਪਰਿਵਾਰ ਵਾਲੇ ਜਲੀਲ ਨਾ ਹੁੰਦੇ। ਜੇ ਅਸੀਂ ਰਿਸ਼ਤਿਆਂ ਦੀ ਕਦਰ ਕੀਤੀ ਹੁੰਦੀ, ਲਾਲਚ ਵਸ ਸਿਰ ਚੜ੍ਹ ਕੇ ਬੋਲਦਾ ਲਾਲਚ। ਗੁਰਦੇਵ ਪਿਤਾ ਮਹਾਰਾਜ ਦੀ ਇੱਥੇ ਬਾਣੀ ਕਹਿੰਦੀ ਦਰਸ਼ਨ ਦੇਖਿਆ, ਹੁਣ ਇਹ ਬਾਣੀ ਦੀਆਂ ਤੁਕਾਂ ਆਪਣੇ ਘਰ ਲਿਖ ਕੇ ਥੱਲੇ ਅਰਥ ਲਿਖ ਕੇ ਲਾਏ ਹੁੰਦੇ, ਜਿੱਦਣ ਮਾੜਾ ਜਿਹਾ ਅੰਦਰੋਂ ਦਇਆ ਖੰਭ ਲਾ ਕੇ ਉੱਡਣ ਲੱਗਦੀ, ਨਾਲ ਹੀ ਸਮਝੋ ਬਾਣੀ ਕੀ ਕਹਿ ਰਹੀ। ਆ ਸੁਣੇ ਹੁਣ ਦਰਸ਼ਨ ਦੇਖੇ ਦਇਆ ਨਾ ਹੋਏ, ਕਈ ਤਾਂ ਹੋਸਪਿਟਲਾਂ 'ਚ ਮਰੀਜ਼ ਲੈ ਕੇ ਜਾਣ ਨਾ, ਇੱਥੇ ਤਾਂ ਸ਼ਾਇਦ ਇੱਦਾਂ ਨਾ ਹੋਵੇ, ਉੱਥੇ ਤਾਂ ਨਾ ਮਰੀਜ਼ ਦਾਖਲ ਕਰਾਉਣਾ ਹੋਵੇ ਉਹਦੇ ਵਿੱਚੋਂ ਵੀ ਕਮਿਸ਼ਨ ਲਿਖਾ ਲੈਂਦੇ, ਤੁਸੀਂ ਫਲਾਣੇ ਹੋਸਪਿਟਲੋਂ ਐਕਸਰਾ ਕਰਾਇਓ, ਉਹ ਅਗਲੇ ਸੈਨ ਵੇਖ ਕੇ ਹਿਸਾਬ ਲਾ ਲੈਂਦੇ ਵੀ ਉਹਨੇ ਫਲਾਣੇ ਭੇਜਿਆ ਉਹਦਾ ਵਿੱਚੋਂ ਕਮਿਸ਼ਨ ਇੰਨਾ, ਉਹਨੇ ਮਰੀਜ਼ ਭੇਜਿਆ ਉਹਦਾ ਕਮਿਸ਼ਨ। ਹੁਣ ਜਿਹੜੇ ਲਾਸ਼ਾਂ 'ਚੋਂ ਪੈਸਾ ਖਾ ਰਹੇ ਹੋਣ ਉਹ ਬੰਦਿਆ ਲਾਹਣ ਤੇ ਤੇਰੇ 'ਤੇ ਕਾਹਦਾ ਜੀਵਨ ਚੱਕੀ ਫਿਰਦਾ, ਤੂੰ ਕਾਹਦਾ ਜੀਵਨ ਹੈ। ਨਾਨਕ ਬਾਣੀ 'ਚ ਕੀ ਲਿਖਿਆ, ਮਨ ਨੀਵਾਂ ਮਤ ਉੱਚੀ। ਲਾਸ਼ਾਂ ਸਕੇ ਭਰਾ, ਮਾਫ ਕਰਨਾ, ਹੁਣ ਇੱਕ ਚੀਜ਼ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਾ, ਮੈਂ ਉਦਾਹਰਨ ਪੰਜਾਬ ਦੀ ਦੇਵਾਂਗਾ, ਇੱਥੇ ਆਪੇ ਲਾ ਲਿਓ ਤੁਸੀਂ। ਮੰਨ ਲਓ ਇੱਕ ਬੰਦੇ ਨੇ ਸੈਕਿੰਡ ਹੈਂਡ ਗੱਡੀ ਲੈਣੀ ਹੋਵੇ, ਸੈਕਿੰਡ ਹੈਂਡ ਨਵੀਂ ਨਾ ਲੈਣੀ ਹੋਵੇ, ਉਹਦਾ ਬਜਟ ਨਾ ਹੋਵੇ, ਅਤੇ ਉਹਨੂੰ ਪਤਾ ਹੋਵੇ ਕਿ ਮੇਰਾ ਫਲਾਣਾ ਜਿਹੜਾ ਦੋਸਤ ਹੈ ਨਾ ਉਹਨੂੰ ਗੱਡੀਆਂ ਬਾਰੇ ਬੜੀ ਨੌਲੇਜ ਹੈ। ਮੈਂ ਉਦਾਹਰਨ ਹੁਣ ਪੰਜਾਬ ਦੀ ਦੇਣ ਲੱਗਾ, ਫਿਰ ਟਾਪੇ ਕਰ ਲਿਓ ਤੁਸੀਂ। ਉਹਨੂੰ ਗੱਡੀਆਂ ਬਾਰੇ ਨੌਲੇਜ ਹੈ, ਉਹਨੇ ਪੁੱਛਿਆ ਵੀਰਾ ਤੈਨੂੰ ਗੱਡੀਆਂ ਬਾਰੇ, ਇੰਜਣ ਬਾਰੇ, ਬੋਡੀ ਲੈਣ ਬਾਰੇ ਬਹੁਤ ਨੌਲੇਜ ਹੈ, ਮੈਂ ਕਾਰ ਲੈਣੀ ਹੈ, ਪਹਿਲੀ ਵਾਰ ਲੈਣੀ ਹੈ, ਮੇਰੇ ਨਾਲ ਚੱਲੇਗਾ? ਕਹਿੰਦਾ ਚੱਲ। ਕਹਿੰਦਾ ਬਜਟ ਕਿੰਨਾ ਕੁ ਹੈ, ਕਿੰਨੇ ਪੈਸੇ ਖਰਚਣੇ? ਕਹਿੰਦਾ 4 ਲੱਖ ਹੈ, ਇਸ ਤੋਂ ਵੱਧ ਨਹੀਂ ਹੈ, ਇਹਦੇ ਹਿਸਾਬ ਨਾਲ ਗੱਡੀ ਲੈ ਦੇ। ਕਹਿੰਦਾ ਚੱਲ। ਦੋਵੇਂ ਜਾਣੇ ਮਾਰਦੇ ਸਫ਼ਰ ਕਰਦਿਆਂ ਹੋਇਆਂ ਲੁਧਿਆਣੇ ਪਹੁੰਚ ਗਏ, ਕਾਰ ਬਾਜ਼ਾਰ 'ਚ ਘੁੰਮਿਆ, ਜਿਹੜਾ ਕਾਰ ਵੇਚਣ ਵਾਲਾ ਸੀ ਉਹਨੂੰ ਪੁੱਛਿਆ ਕਿੰਨੇ ਦੀ ਕਾਰ ਹੈ, ਵੇਖ ਲਿਆ ਵੀ ਇੱਥੋਂ ਮਾੜੀ ਜਿਹੀ ਲੱਗੀ ਹੈ, ਉਹ ਕਹਿੰਦਾ 4.5 ਲੱਖ। ਕਹਿੰਦਾ ਵੇਖ ਲਾ ਮੈਂ ਨਾਲ ਆਇਆ, ਉਹਨੇ ਗੱਡੀ ਲੈਣੀ ਹੈ, ਤੂੰ ਗੱਡੀ, ਤੂੰ ਦੱਸ ਉੱਚੋਂ ਉੱਚੀ ਬੋਲ ਕੇ ਦੱਸਿਓ ਮੇਰਾ ਕੀ, ਮੈਨੂੰ ਪਤਾ ਉਹਨੂੰ ਨਹੀਂ ਨੌਲੇਜ, ਗੱਡੀ ਇੱਕ ਬੰਨੇ ਨੂੰ ਲੱਗੀ ਹੈ। ਕਹਿੰਦਾ ਚੱਲ ਐਂ ਕਰ 4। ਨਾ ਨਾ ਨਾ, ਗੱਡੀ 4 ਦੀ ਹੈ ਹੀ ਨਹੀਂ, 3.5 ਦੀ ਗੱਡੀ ਹੈ, ਲੱਗੀ ਹੈ, ਜੇ ਮੈਂ ਦੱਸਦਾ ਤਾਂ ਗੱਡੀ ਵਿਕਲੀ ਨਹੀਂ ਤੇਰੀ। ਕਹਿੰਦਾ ਚੱਲ 3.5। ਪਰ ਕਹਿੰਦਾ ਉਹਨੂੰ ਉੱਚੀ ਬੋਲੋ 4 ਦੱਸਣੀ, ਕਿਉਂਕਿ ਬਜਟ ਪੁੱਛ ਆਇਆ ਸੀ ਨਾ ਉਹਨੂੰ। ਹੁਣ ਉਹਨੂੰ ਦੋਸਤ ਨੂੰ ਕੀ ਕਹਿ ਰਿਹਾ, ਕਹਿੰਦਾ 4.5 ਤੋਂ ਥੱਲੇ ਹੀ ਨਹੀਂ ਆਉਂਦਾ, ਮੈਂ ਖਿੱਚ ਖੁੱਚ ਕੇ 4.25 'ਤੇ ਮਨਾਉਣਾ ਉਹਨੂੰ। ਪਾਠ ਵੀ ਕਰਦਾ ਸਵੇਰੇ ਉੱਠ ਕੇ, ਗੁਰਦੁਆਰੇ ਵੀ ਜਾਂਦਾ, ਇਕੱਲੀ ਇਕੱਲੀ ਪੌੜੀ 'ਤੇ ਇੰਝ ਕਰਦਾ, ਸਤਨਾਮ ਸ੍ਰੀ ਵਾਹਿਗੁਰੂ ਮਹਾਰਾਜ, ਕੁੱਲ ਦਾ ਹੀ ਭਲਾ ਕਰੀਏ, ਤੂੰ ਆਪਣਾ ਹੀ ਕਰਾ ਲਾ, ਕਿਸੇ ਦਾ ਠੇਕਾ ਕੋਈ ਚੱਕਦਾ, ਤੂੰ ਆਪਣਾ ਕਰਾ, ਤੂੰ ਗੁਆਂਢੀਆਂ ਬਾਰੇ ਕਿਉਂ ਕਹਿੰਦਾ? ਰੇਟ ਹੋ ਗਿਆ, ਕਰਾ ਕੇ 4 ਉਹਦੇ ਕੋਲ ਲਿਆ,
ਉਹਦੇ ਹੱਥ ਚਾਰ ਫੜਾਇਆ, ਅੰਦਰ ਜਾ ਕੇ 50 ਆਪਣਾ ਜੇਬ 'ਚ ਪਾਇਆ, ਗੱਡੀ 'ਚ ਤੁਰ ਪਏ। ਹੁਣ ਉਹਦੀ ਘਰਵਾਲੀ ਵੀ ਉਹਨੂੰ ਆਉਂਦੀ ਨਹੀਂ, ਤੂੰ ਤਾਂ ਵਿਹਲਾ ਰੋਜ਼ ਹੀ ਦੋਸਤਾਂ ਨਾਲ ਤੁਰ ਪੈਂਦਾ। ਕਹਿੰਦਾ ਚਿੰਤਾ ਨਾ ਕਰ, ਇੱਕ ਪੇਟੀ ਸੇਬਾਂ ਦੀ ਲੈ ਕੇ ਆ ਰਿਹਾ, ਅੰਗੂਰ ਲੈ ਕੇ ਆ ਰਿਹਾ। 2000 ਦਾ ਫਰੂਟ ਲੈ ਕੇ ਗਿਆ, 48000 ਜੇਬ 'ਚ ਪਾਇਆ। ਅਤੇ ਉਹ ਜਿਹੜਾ ਦੋਸਤ ਜਿਹਦੀ ਗੱਡੀ ਲਈ, ਉਹ ਵੀ ਆਪਣੀ ਘਰਵਾਲੀ ਨੂੰ ਕਹਿੰਦਾ, ਇਹੋ ਜਿਹੇ ਦੋਸਤ ਕਿਤੇ ਘਰ ਘਰ ਜੰਮਦੇ ਆ? ਉੱਚੀ ਬੋਲਿਓ ਹਾਂ ਜੀ। ਤੂੰ ਮੈਨੂੰ ਐਵੇਂ ਕਹਿ ਛੱਡਦੀ ਮੇਰੇ ਦੋਸਤ ਮਾੜੇ, ਹੁਣ ਗੁੱਸਾ ਨਾ ਕਰ ਲਿਓ ਜੇ ਕੋਈ ਕੱਲ੍ਹ ਪਰਸੋਂ ਗੱਡੀ ਲੈ ਕੇ ਆਇਆ ਹੋਵੇ। ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਸਾਰੇ ਇੱਕੋ ਜਿਹੇ ਵੀ ਨਹੀਂ ਹੁੰਦੇ। ਪਰ ਮਾਫ ਕਰਨਾ ਇੰਜ ਹੁੰਦਾ ਹੈ ਕਿ ਨਹੀਂ, ਬੋਲ ਕੇ ਦੱਸਿਓ, ਉੱਚੀ ਬੋਲ ਕੇ ਦੱਸਿਓ ਜੀ, ਹੁੰਦਾ ਹੈ ਨਾ? ਫਿਰ ਉਹਨੂੰ ਇੱਦਾਂ ਕਹਿਣਗੇ, ਜਿਹਦਾ ਪਤਾ ਲੱਗੇ ਉਹ ਸੱਤ ਘਰ ਤਾਂ ਡੈਣ ਵੀ ਛੱਡ ਲੈਂਦੀ ਹੈ। ਅੱਛਾ, ਜੇ ਉਹਦੇ ਨਾਲ ਦਿਹਾੜੀ ਕਰਕੇ ਜਾਂਦਾ ਵੀ 2000 ਰੁਪਇਆ ਦਿਹਾੜੀ ਲਊ, 48000 ਤੇ ਬਚਦਾ ਨਾ ਗਰੀਬ ਦਾ, ਨਾਲੇ ਸਹਾਨ ਨਾ ਰਹਿੰਦਾ, ਦਰਸ਼ਨ ਦੇਖੇ ਦਇਆ ਨਾ ਹੋਏ, ਉਹਨੂੰ ਆਪਣਾ ਦੋਸਤ ਵੇਖ ਕੇ ਉਹਦੀਆਂ ਅੱਖਾਂ 'ਚ ਦਇਆ ਨਹੀਂ ਆਈ ਵੀ ਕਿੱਦਾਂ ਰੁਪਇਆ ਰੁਪਇਆ ਇਕੱਠਾ ਕਰਕੇ ਵਿਚਾਰੇ ਨੇ ਗੱਡੀ ਲੈਣੀ ਹੈ, ਮੈਂ ਉਹਨੂੰ ਵੀ ਠੂੰਗਾ ਲਾ ਤਾ। ਦਰਸ਼ਨ ਦੇਖੇ ਦਇਆ ਨਾ ਹੋਏ, ਲੈ ਦਿੱਤੇ ਵੇਣ। ਹੁਣ ਦੱਸਿਓ, ਆਪਾਂ ਕਹਿੰਦੇ ਸਾਰੀ ਉਸਤਤ ਹੈ ਰੱਬ ਦੀ, ਇਹ 'ਚ ਤਾਂ ਮਾਰੇ ਬੰਦੇ ਨੂੰ ਸਮਝਾ ਰਹੇ ਕਿਹੜੀ ਉਸਤਤ ਹੈ, ਯਾਨੀ ਕਿ ਬੰਦੇ ਠੱਗੀਆਂ ਛੱਡਦੇ ਵੀ ਰੱਬ ਦੀ ਮਹਿਮਾ ਹੈ, ਬੇਈਮਾਨੀਆਂ ਛੱਡਦੇ ਵੀ ਰੱਬ ਦੀ ਉਸਤਤ ਹੈ, ਠੂੰਗੇ ਮਾਰਨੇ ਛੱਡਦੇ, ਤਰਸ ਕਰ ਕਿਸੇ ਤੇ। ਦਰਸ਼ਨ ਦੇਖਿਆ ਦਇਆ ਨਾ ਹੋਏ, ਲੈ ਦਿੱਤੇ ਬਿਨ ਰਹੇ ਨਾ ਹੋਏ। ਲੈ ਦਿੱਤੇ ਬਿਨ, ਲੈਣ ਦੇਣ ਤੋਂ ਬਿਨਾਂ ਤੁਰਦਾ ਹੀ ਨਹੀਂ। ਰਾਜਾ ਨਿਆਉ ਕਰੇ, ਰਾਜਾ ਨਿਆਉ ਕਰੇ, ਜਿਵੇਂ ਕਾਜੀ ਨੇ ਫੈਸਲਾ ਸੁਣਾਉਣਾ ਸੀ ਨਾ, ਕਾਜੀ ਨੇ ਫੈਸਲਾ ਸੁਣਾਉਣਾ ਸੀ। ਬਲਦ ਸੀ ਕਿਸੇ ਦਾ ਸਾਂਝਾ, ਗੁਆਚ ਗਿਆ, ਇੱਕ ਦਾ ਬਲਦ ਸੀ, ਦੂਜੇ ਨੇ ਨੱਪ ਲਿਆ, ਦੋਵੇਂ ਕਾਜੀ ਕੋਲ ਚਲੇ ਗਏ। ਕਾਜੀ ਨੇ ਫੈਸਲਾ ਕਰਨਾ ਸੀ, ਇੱਕ ਨੇ ਕਾਜੀ ਨੂੰ ਕਿਹਾ, ਵੇਖ ਕਾਜੀ ਸਾਹਿਬ ਫੈਸਲਾ ਕਰ ਲੱਗਿਆ, ਥੋੜ੍ਹਾ ਧਿਆਨ ਰੱਖਿਓ। ਪੱਗ ਦੇ ਗਿਆ ਸੋਹਣੀ ਜੀ ਲੈ ਕੇ ਕਾਜੀ ਨੂੰ, ਵੀ ਧਿਆਨ ਰੱਖਿਓ ਆਪਣੇ ਵੱਲੋਂ ਜੋ ਹੈਸੀਅਤ ਸੀ ਉਹਨੇ ਦੇ ਦਿੱਤੀ। ਹੁਣ ਦੂਜਾ ਬੰਦਾ, ਦੂਜੇ ਬੰਦੇ ਨੇ ਉਹ ਤੋਂ ਵੱਡੀ ਰਿਸ਼ਵਤ ਦੇ ਦਿੱਤੀ ਬਲਦ ਵਾਲੇ ਨੇ। ਹੁਣ ਜਿਹਦਾ ਬਲਦ ਨਹੀਂ ਸੀ ਉਹਨੂੰ ਨਹੀਂ ਮਿਲਿਆ, ਜਿਹਦਾ ਹੈਗਾ ਨਹੀਂ ਸੀ ਉਹਨੂੰ ਮਿਲ ਗਿਆ। ਕਹਿੰਦਾ ਭਾਈ, ਮੈਂ ਕਾਜੀ ਨੂੰ ਆਣ, ਕਹਿੰਦਾ ਜੀ ਮੈਂ ਤੁਹਾਨੂੰ ਕੁਝ ਦੇ ਕੇ ਗਿਆ ਸੀ। ਕਹਿੰਦਾ ਕੀ ਕਰਾਂ, ਤੇਰੀ ਪੱਗ ਬਲਦ ਖਾ ਗਿਆ, ਯਾਨੀ ਕਿ ਬਲਦ ਵੱਡਾ ਸੀ, ਜਿਹੜਾ ਰਿਸ਼ਵਤ ਜ਼ਿਆਦੀ ਦੇਊਗਾ, ਮੈਂ ਤਾਂ ਫੈਸਲਾ ਉਹਦੇ ਹੱਕ ਦਾ ਹੀ ਸੁਣਾਉਣਾ। ਕਈ ਵਾਰੀ ਫੈਸਲੇ ਕਰਨ ਵਾਲਿਆਂ ਦੀਆਂ ਜੇਬਾਂ ਇੰਨੀਆਂ ਭਰ ਦਿੱਤੀਆਂ ਜਾਂਦੀਆਂ ਕਿ ਜੇਬਾਂ ਭਰਨ ਵਾਲਿਆਂ ਦੇ ਹੱਕ 'ਚ ਫੈਸਲੇ ਹੋ ਜਾਇਆ ਕਰਦੇ। ਤਾਂ ਹੀ ਆਖਿਆ ਸੀ, ਕਾਜੀ ਹੋਏ ਰਿਸ਼ਵਤੀ ਵੱਡੀ ਲੈ ਕੇ ਹੱਕ ਗਵਾਏ। ਇੱਥੇ ਪਾਸ਼ਕ ਦੇ ਰਾਜਾ ਨਿਆਉ ਕਰੇ, ਹੱਥ ਹੋਏ ਉਹਦੇ ਹੱਥ ਵਿੱਚ ਦਿਓ ਅਤੇ ਨਿਆਉ ਲੈ ਲਓ ਉਹਦੇ ਕੋਲੋਂ। 84 ਸਾਡੇ ਨਾਲ ਕੀ ਕੁਝ ਹੋਇਆ, ਨਾਨਾਵਤੀ ਕਮਿਸ਼ਨ ਬੈਠਾ, ਕਿੰਨਾ ਕੁਝ ਹੋਇਆ। ਜਦੋਂ ਅਦਾਲਤਾਂ ਉਹਨਾਂ ਦੀਆਂ, ਸਭ ਕੁਝ ਉਹਨਾਂ ਦਾ, ਸਾਨੂੰ ਕੀ ਮਿਲਣਾ। ਰਾਜਾ ਨਿਆਉ ਕਰੇ, ਹੱਥ ਹੋਏ, ਅਖੀਰ ਤੇ ਬੰਦੇ ਕੋਲ ਕੀ ਰਹਿ ਜਾਂਦਾ ਭਲਾ, ਉਹ ਤੈਨੂੰ ਰੱਬ ਦਾ ਵਾਸਤਾ ਹੀ, ਅਖੀਰ ਤੇ ਬੰਦੇ ਕੋਲ ਉਹ ਤੈਨੂੰ ਖੁਦਾ ਦਾ ਵਾਸਤਾ ਹੀ। ਤੇ ਮਹਾਰਾਜ ਦੀ ਬਾਣੀ ਦੀ, ਕਹੇ ਖੁਦਾਏ ਨਾ ਮਾਨੈ ਕੋਏ, ਇਹੋ ਜਿਹਾ ਬੰਦਾ ਫਿਰ ਖੁਦਾ ਦਾ ਵਾਸਤਾ ਵੀ ਪਾਓ ਤੇ ਨਹੀਂ ਮੰਨਦਾ, ਰੱਬ ਦਾ ਵਾਸਤਾ ਵੀ ਪਾਓ ਨਹੀਂ ਮੰਨਦਾ। ਪਾਤਸ਼ਾਹ ਦੀ ਬਾਣੀ ਕਹਿੰਦੀ, ਅਖੀਰਲਾ ਬੰਦ ਸੁਣਿਓ ਹੁਣ, ਫਿਰ ਇਹੋ ਜਿਹੇ ਬੰਦੇ ਨੂੰ ਮਹਾਰਾਜ ਕੀ ਆਉਂਦੇ ਆ ਜੀ, ਸੁਣਿਓ। ਮਾਨਸ ਮੂਰਤ, ਇਹੋ ਜਿਹੇ ਬੰਦੇ ਦੀ ਸ਼ਕਲ ਤੇ ਮਨੁੱਖ ਵਰਗੀ ਆ, ਪਰ ਮਹਾਰਾਜ ਕੰਮ ਅਗਲਾ ਸ਼ਬਦ ਸੁਣਿਓ ਹੁਣ। ਮਾਨਸ ਮੂਰਤ ਨਾਨਕ ਨਾਮ ਕਰਨੀ ਕੁੱਤਾ, ਕਰਨੀ ਕੁੱਤੇ ਵਾਲੀ, ਲਾਲਚ, ਕੁੱਤੇ ਦਾ ਕੁੱਤਾ ਲਾਲਚੀ ਤੇ ਬੰਦਾ ਵੀ, ਉੱਚੀ ਬੋਲ ਕੇ ਦੱਸਿਓ, ਲਾਲਚੀ। ਲਾਲਚ ਨੇ ਕਿੰਨੇ ਘਰ ਤਬਾਹ ਕੀਤੇ। ਮਾਨਸ ਮੂਰਤ ਨਾਨਕ ਨਾਮ ਕਰਨੀ ਕੁੱਤਾ, ਦਰ ਫੁਰਮਾਨ ਗੁਰਪ੍ਰਸਾਦ, ਜਾਣੇ ਮਹਿਮਾਨ। ਕੋਈ ਵਿਰਲਾ ਹੀ ਆ ਜਿਹੜਾ ਗੁਰੂ ਦੇ ਪ੍ਰਸਾਦ ਸਦਕਾ ਇੱਥੇ ਮਹਿਮਾਨ ਸਮਝ ਆਪਣੇ ਆਪ ਨੂੰ। ਆਹ ਧਿਆਨ ਨਾਲ ਸੁਣਿਓ, ਮਹਿਮਾਨ ਸ਼ਬਦ ਪਤਾ ਕਿਉਂ ਬੋਲਿਆ? ਜਿਹੜਾ ਮਹਿਮਾਨ ਹੁੰਦਾ ਹੈ ਨਾ, ਜਦੋਂ ਕਿਸੇ ਦੇ ਘਰ ਜਾਂਦਾ, ਉਹ ਦੋ ਚੀਜ਼ਾਂ ਦਾ ਧਿਆਨ ਰੱਖਦਾ। ਕਿਹੜਾ ਕਿਹੜਾ ਭਲਾ? ਆਪਾਂ ਵੀ ਜਾਂਦੇ ਹੋਵਾਂਗੇ ਮਹਿਮਾਨ ਬਣ ਕੇ ਕਿਸੇ ਦੇ ਘਰ। ਪਹਿਲਾਂ ਉਹਦੀ ਸੁਰਤ 'ਚ ਇਹ ਗੱਲ ਹੁੰਦੀ ਹੈ ਵੀ ਇੱਥੇ ਮੈਂ ਸਦਾ, ਉੱਚੀ ਬੋਲੋ, ਨਹੀਂ ਰਹਿਣਾ। ਮਹਿਮਾਨ ਨੂੰ ਪਤਾ ਹੁੰਦਾ ਨਾ
ਕੋਈ ਨਾਨਕੇ ਗਿਆ, ਕੋਈ ਭੂਆ ਕੋ ਗਿਆ, ਕੋਈ ਮਾਸੀ ਕੋ ਗਿਆ, ਕੋਈ ਰਿਸ਼ਤੇਦਾਰ ਕੋ ਗਿਆ, ਉਹਨੂੰ ਪਤਾ ਹੁੰਦਾ ਨਾ ਕਿ ਇੱਥੇ ਮੈਂ ਸਦਾ। ਦੂਜਾ, ਮੈਂ ਵਿਹਾਰ ਇੱਦਾਂ ਦਾ ਕਰਾਂ ਕਿ ਮੇਰੇ ਜਾਣ ਤੋਂ ਬਾਅਦ ਅਗਲੇ ਯਾਦ ਕਰਨ ਵੀ ਮਹਿਮਾਨ ਤਾਂ ਬੜੇ ਆਏ ਪਰ ਇਹੋ ਜਿਹਾ ਨਹੀਂ ਆਇਆ। ਅੱਛਾ, ਕਈ ਮਹਿਮਾਨ ਤੁਸੀਂ ਵੇਖੇ ਨਾ ਜਦੋਂ ਆਏ ਹੋਣ, ਆਉਣ, ਕਈਆਂ ਦੀ ਨਸ਼ੇ ਦੀ ਆਦਤ ਏਡੀ ਮਾੜੀ ਹੁੰਦੀ ਹੈ, ਤਾਂ ਫਿਰ ਲੜਕੀ ਨੂੰ ਕਹਿਣਗੇ ਤੂੰ ਇਕੱਲੀ ਆ ਜੀ, ਉਹ ਨਾਲ ਆਇਆ ਅਤੇ ਮੁੜ ਕੇ ਉਹਨੂੰ ਸਾਹਮਣਾ ਥੋੜ੍ਹਾ ਜਿਹਾ ਉੱਚੀ ਬੋਲ ਕੇ ਦੱਸਿਓ, ਔਖਾ ਹੁੰਦਾ ਵੀ ਲੜਾਈ ਪਾਏਗਾ, ਖਰਾਬੀ ਕਰਦਾ ਹੈ, ਪ੍ਰੋਬਲਮ ਖੜੀ ਕਰਦਾ ਹੈ, ਕੋਈ ਨਾ ਕੋਈ ਬਹਾਨਾ ਬਣ ਜਾਣਾ ਹੈ ਲੜਾਈ ਦਾ। ਹੁਣ ਇੱਕ ਉਹ ਆ ਜਿਹਨੂੰ ਉਡੀਕਦੇ ਆ, ਰਾਹ ਉਡੀਕਦੇ। ਮਹਾਰਾਜ ਕਹਿੰਦੇ ਮਹਿਮਾਨ ਨੇ ਦੋ ਗੱਲਾਂ ਦਾ ਧਿਆਨ ਰੱਖਣਾ ਹੈ, ਇੱਕ ਤਾਂ ਮੈਂ ਸਦਾ ਨਹੀਂ ਰਹਿਣਾ, ਦੂਜਾ ਮੈਂ ਇੱਦਾਂ ਦਾ ਵਿਹਾਰ ਕਰਕੇ ਜਾਵਾਂ, ਮੈਂ ਚਲਾ ਜਾਵਾਂ ਅਤੇ ਅਗਲਿਆਂ ਨੂੰ ਮੇਰੀ ਘਾਟ ਮਹਿਸੂਸ ਹੋਵੇ, ਮੈਂ ਗੰਧ ਨਾ ਪਾਵਾਂ ਉੱਥੇ ਆ ਕੇ, ਘਰ ਨੂੰ ਆਪਣਾ ਘਰ ਸਮਝਾਂ। ਆ ਸੰਸਾਰ ਓਪਰਾ ਘਰ ਹੈ, ਇੱਥੇ ਮਹਿਮਾਨ ਆਏ ਕਈ, ਕਲਗੀਧਰ ਪਾਤਸ਼ਾਹ ਸਾਹਿਬਜ਼ਾਦੇ ਆਏ, ਅੱਜ ਵੀ ਦੁਨੀਆ ਯਾਦ ਕਰਦੀ ਹੈ ਦਾਤਾ ਇੱਦਾਂ ਦੇ ਮਹਿਮਾਨ ਬਾਰ ਬਾਰ ਆਉਣ ਜਿਹੜੇ ਆਪਣਾ ਆਪ ਵਾਰ ਕੇ ਵੀ ਸਮਾਜ ਦੀ ਗੰਦਗੀ ਸਾਫ਼ ਕਰਨ ਵਾਸਤੇ ਤੁਰ ਪਏ। ਪਰ ਇੱਕ ਉਹ ਵੀ ਨੇ ਜਿਨ੍ਹਾਂ ਦੇ ਜਾਣ ਤੋਂ ਬਾਅਦ ਲੋਕ ਕਹਿੰਦੇ ਭਾਈ ਵੈਸੇ ਗੰਦ ਬੜਾ ਇਹਨੇ ਪਾਇਆ ਸੀ, ਇਹਦੇ ਜਾਣ ਨਾਲ ਕੀ ਫਰਕ ਪੈਣਾ। ਹੁਣ ਤੇਰੇ 'ਤੇ ਡਿਪੈਂਡ ਕਰਦਾ ਹੈ, ਇਹ ਤੇਰੇ 'ਤੇ ਡਿਪੈਂਡ ਕਰ। ਜਿੱਦਣ ਗੁਰੂ ਤੇਗ ਬਹਾਦਰ ਮਹਾਰਾਜ 1675 ਈਸਵੀ ਨੂੰ 11 ਨਵੰਬਰ ਨੂੰ ਸ਼ਹਾਦਤ ਦਾ ਜਾਮ ਦਿੱਲੀ ਦੀ ਧਰਤੀ 'ਤੇ ਪੀਂਦੇ ਨੇ, ਉਸ ਰਾਤ ਭਾਰਤ ਦੇ ਲੋਕਾਂ ਨੇ ਆਪਣੇ ਚੁੱਲ੍ਹੇ 'ਚ ਅੱਗ ਨਹੀਂ ਬਾਲੀ ਕਿ ਅੱਜ ਸਾਡੇ ਬਦਲੇ ਸੱਚ ਫਾਂਸੀ ਚੜ ਗਿਆ। ਪਰ ਇੱਥੇ ਇੱਕ ਮੁੱਲੇ 'ਚ ਬੰਦਾ ਚੜ੍ਹਾਈ ਕਰਦਾ, ਦੂਜੇ ਮੁੱਲੇ 'ਚ ਖੁਸ਼ੀਆਂ ਮਨਾਈਆਂ ਜਾ ਰਹੀਆਂ, ਉਹਦੇ ਉਹਨਾਂ ਦਾ ਗਿਆ ਸਾਨੂੰ ਕੀ ਫਰਕ ਹੈ। ਉਹ ਬੰਦਿਆ ਜਾਣਾ ਸਾਰਿਆਂ ਨੇ ਹੈ, ਪਰ ਜਾ ਇੱਦਾਂ ਤੇਰੇ ਜਾਣ ਤੋਂ ਬਾਅਦ ਅਗਲਿਆਂ ਨੂੰ ਤੇਰੇ ਜਾਣ ਦੀ ਕਮੀ ਮਹਿਸੂਸ ਹੋਵੇ। ਗੁਰਪ੍ਰਸਾਦ ਜਾਣੇ ਮਹਿਮਾਨ ਤਾਂ ਕੁਛ ਦਰਗਾਹ ਉੱਚੀ ਬੋਲੋ ਪਾਵੇ ਮਾਣ, ਤਾਂ ਹੀ ਮਾਣ ਪਾਏਗਾ ਜੇ ਤੂੰ ਵਾਕਿਆ ਆਪਣੇ ਅੰਦਰ ਕੋਈ ਕੁਆਲਿਟੀ ਲੈ ਕੇ ਆਏਗਾ। ਆਓ ਗੁਰੂ ਬਖਸ਼ਿਸ਼ ਕਰੇ, ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਦਾ ਅਸੀਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਗੁਰੂ ਦੀ ਬਾਣੀ ਦੀ ਵਿਚਾਰ ਆਪਣੇ ਅੰਦਰ ਵਸਾਈਏ, ਟਿਕਾਈਏ, ਇੱਦਾਂ ਦਾ ਜੀਵਨ ਬਣਾਈਏ ਕਿ ਅਸੀਂ ਵਾਕਿਆ ਸਾਡਾ ਜੀਵਨ ਇੱਕ ਪ੍ਰੇਰਨਾ ਸਰੋਤ ਬਣ ਸਕੇ, ਵਹਿਮਾਂ ਭਰਮਾਂ ਪਖੰਡਾਂ ਕਰਮ ਕਾਂਡਾਂ ਤੋਂ ਨਿਕਲ ਕੇ ਗੁਰੂ ਦੀ ਬਾਣੀ ਪੜ੍ਹਦੇ ਹਾਂ ਖੰਡੇ ਬਾਲਟੀ ਦੀ ਪਹੁਲ ਲੈ ਕੇ ਗੁਰੂ ਦੇ ਬੱਚੇ ਬੱਚੀਆਂ ਬਣ ਕੇ ਜੀਵਨ ਬਤੀਤ ਕਰੀਏ। ਸਾਰਿਆਂ ਦਾ ਧੰਨਵਾਦ ਜੋ ਲਗਾਤਾਰ ਸ਼ਾਮਾਂ ਦੇ ਦੀਵਾਨ ਵਿੱਚ ਆਪ ਜੀ ਹਾਜ਼ਰੀ ਭਰ ਰਹੇ ਹੋ, ਬਾਣੀ ਦੀ ਵਿਚਾਰ ਕਰਦੇ ਹਾਂ ਭੁੱਲਾਂ ਮੇਰੀਆਂ, ਜੋ ਬਚਨ ਚੰਗੇ ਲੱਗੇ ਗੁਰੂ ਜੀ ਦੇ ਜਾਣ ਕੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਨਾ। ਰਾਗ ਆਸਾ ਦਾ ਸ਼ਬਦ 350 ਨੰਬਰ ਅੰਕ 'ਤੇ ਜਾ ਕੇ ਆਪ ਪੜ੍ਹਨ ਦੀ ਕੋਸ਼ਿਸ਼ ਕਰਨਾ। ਆਓ ਸਹਿਜ ਪਾਠ ਆਰੰਭ ਕਰੀਏ, ਭਾਵੇਂ ਇੱਕ ਅੰਕ ਰੋਜ਼ ਪੜ੍ਹੋ, ਦੋ ਪੜ੍ਹੋ, ਅਰਥਾਂ ਸਹਿਤ ਹੌਲੀ ਹੌਲੀ ਬਾਣੀ ਦੀ ਵਿਚਾਰ ਸਾਡੀ ਜ਼ਿੰਦਗੀ ਦਾ ਆਧਾਰ ਬਣ ਸਕੇ। ਭੁੱਲਾਂ ਚੁੱਕਾਂ ਮੇਰੀਆਂ ਸ਼ਬਦ ਗੁਰੂ ਦੇ ਜਾਣ ਕੇ ਹਿਰਦੇ ਵਿੱਚ ਵਸਾਉਣਾ ਜੀ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ ਆਨੰਦ, ਇੱਕ ਓਅੰਕਾਰ ਸਤਿਗੁਰ ਪ੍ਰਸਾਦ, ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਿਵਾਰ ਪ੍ਰੀਆਂ ਸ਼ਬਦ ਗਾਵਣ ਆਈਆਂ।